बहुत जबरदस्त लीडर ही नहीं, मतलब बहुत एक बहुत वंडरफुल सोल दे मालिक। एंड जद भी मैं इन्हां नाल गल कीती है, मेरा विजन होर बहुत ज्यादा क्लियर होया होर लाइफ नु लेके। एंड कई बारी होंदा ना कि कुछ लोग इदां कि जिन्हां नाल गल करके तनु होर ज्यादा मजा आंदा, होर ज्यादा इनकरेजमेंट मिलदी कि मैं इस चीज के अंदर बहुत कुछ करना है। और मैम बहुत क्लोज तो जानते हैं फोर लाइफ नु, और पिछले 3-4 साल तो कर रहे हैं कंटिन्यूअसली। एंड उन्हां कोल बहुत जबरदस्त एक्सपीरियंस है फोर लाइफ नु लेके। सो लास्ट वीक साड़ी गल हुई तो मैं मैम नु रिक्वेस्ट की कि अगर कुछ देर तुसी सानू भी दियो, अगर आपां एक मौका मिले ताड़ी शेयरिंग दा और ताड़ा एक्सपीरियंस जानने दा कि वजह रही कि तुसी फोर लाइफ नु आए, एंड वो केड़ी चीज सी जिन्ने सानू इन्ना ज्यादा इंस्पायर किया। क्योंकि बेसिकली मैम अगर गल करा था शायद उन्हों का मोटिव पैसे नू लेके नहीं फोर लाइफ के अंदर आना, बट कुछ भी कितना आए और किस तरह उन्होंने की इहदे विच हासिल किया एंड की उन्हों का एक्सपीरियंस है, वो सारा कुछ अज तुहाडे नाल शेयर करनगे। एंड मैनू इन्ना श्योर है कि आफ्टर दैट ताडा भी विजन बहुत क्लियर होएगा उन्हां नूं सुनन तो बाद, और तुहानूं पता चलेगा कि तुसी जिस कंपनी दे अंदर काम कर रहे हो किस लेवल दी कंपनी है एंड इहदे विच तुसी किस लेवल तक जा सकते हो। सो मैं ज्यादा टाइम ना लैके चाहवांगा कि मैम नूं मैं इनविटेशन दवां एंड वो अपना जो भी अज तक उन्होंने तैयार किया प्रोस्पेक्टर, जो भी उन्हां कोल उन्हां दा एक्सपीरियंस है, जो कुछ है वो साडे नाल आज शेयर करन। एंड मैं बहुत लकी है एंड मेरी पूरी टीम बहुत लकी है कि तानू आज एक मौका मिल रहा है। सो प्लीज हैप्पी वेलकम टू कुलविंदर मैम। ओके, थैंक यू बलविंदर, सत श्री अकाल ते सारी टीम नू सत श्री अकाल। जे आपां सोचिए अज तो मेरा ख्याल है 6 साल पहला असीं फेसबुक ते मिले सगे, ते ओदे विच जरिया की सी फोर लाइफ दा। इन्हां ने मेरी जिद्दां देखी आए लगे हुए फोर लाइफ दीआं पिक्चरां ते इन्हां ने मैनूं जिद्दां कॉन्टैक्ट कीता सी कि तुहाडा की मिशन हैगा फोर लाइफ बारे। मैं जिदा फोर लाइफ तो पहले मैं अपने बारे दसा, मैं मास्टर्स की सी इंडिया दे विच, मैं टीचर सी इत्थे इंडिया दे विच भी, मैं इत्थे आण के भी स्कूल दे विच मैनूं जॉब मिली हुई सी, मैं पार्ट टाइम काम करदी सी। बट लाइक मेरे टू टाइम ट्विन होण करके मैं घर दे अपना जिहड़ा समां आ मैं अपने बच्चों नूं देणा जिदा मसाफा समझिया। मैं ये नहीं सोचिया कि पैसा, जिदा अपनी लाइफ दे विच तीन जां चार चीजां जिहड़ियां बुलेट पॉइंट हुंदियां आ, जे असीं उहनूं सोचिया जावे हैल्थ चाहीदी, तुहानूं टाइम चाहीदा आ, पैसा चाहीदा हर वेले, पर पैसा सारा कुछ नहीं। तुहाडी फैमिली आ जिहड़ी, जां जिहड़ा तुहाडा मिशन आ, सर्विस आ, ओह बहुत जरूरी आ। स्पैशली हुण जिदा आपां अज एक इंडियन टीम जिदा इस बेस ते जे गल करिए, जिदा साडे धर्म दे विच वी कहा जांदा कि 10% तुहाडी सर्विस वापस चाहीदी आ। असीं जो भी सुणदे आ असीं उहनूं फॉलो करदे आ रहे आ, पर जे सोचिया जावे, तुसीं कदे अपने आप नूं एनालाइज कीता कि वाई आई एम हीयर, जो भी असीं करदे हाँ क्यों करदे हाँ। मोस्ट ऑफ द टाइम जिहड़ी मेरी अपनी विजन हैगी आ कि मैं देख रही हाँ थोड़े शायद कि मोस्टली तुहाडी टीम दे विच मेंस आ, पर कुछ एक लेडीज़ भी हैगियां आ। असीं जिद्दां जिहड़ी साडी इंडियन मैंटेलिटी आ, मोस्ट ऑफ द टाइम असीं कहिंदे कि बंदा ही पैसा बना सकदा, पर मैं अपने बचपन तों लै के हुण तक मैं कहि सकदी हाँ इदां दा कुछ नहीं हैगा, लेडी भी सारा कुछ कर सकदी आ। दूसरे बन्ने मैं इह वी लेडी तों बिना बंदा कुछ नहीं कर सकदा, ते ए कई बारी साडे कल्चर च जदों आपां इदां गल करदे ते सानूं ओह होर तरह लगदा, पर जिहड़ी इक्वैलिटी आ साडे धर्मां दे विच्चों जां जिद्दां घरां तों जां साडे बच्चियां तों उठ के असीं इहनूं जे सोचिया जावे असीं बिल्डअप करना आ। ते जिहड़ा जे असीं मोस्टली असीं की देखदे हां, असीं हर इक टाइम ते कमियां नूं देखदे रहिंदे हां, किंतु परंतु करदे हां, असीं उहनां तों उपर उठणा आ। जे असीं दूजे बन्ने सोचिए कि हर बंदा सारा कुछ कर सकदा आ, ਤੁਸੀਂ ਟਰਾਈ ਕਰ ਸਕਦੇ ਪਰ ਸਾਰਾ ਕੁਝ ਸਾਰਿਆਂ ਲਈ ਨਹੀਂ ਬਣਿਆ, ਪਰ ਦੂਜੇ ਬੰਨੇ ਜੇ ਇਹ ਵੀ ਸੋਚੋ ਕਿ ਜੇ ਤੁਸੀਂ ਆਪਣੀ ਐਂਬੀਸ਼ੀਅਸ ਜਾਂ ਆਪਣੀ ਅਬਿਲਿਟੀ ਨੂੰ ਯੂਜ਼ ਕਰਨਾ ਹੋਵੇ, ਹਰ ਬੰਦੇ ਕੋਲ ਨੌਲੇਜ ਹੈਗੀ, ਹਰ ਬੰਦੇ ਕੋਲ ਹੈਲਥ ਹੈਗੀ ਆ, ਦਿਮਾਗ ਹੈਗਾ ਆ, ਤੇ ਅਸੀਂ ਉਹਨੂੰ ਯੂਜ਼ ਕਿਉਂ ਨਹੀਂ ਕਰਦੇ, ਜਾਂ ਉਹਦੇ ਵਿੱਚ ਸਾਨੂੰ ਕਦੇ ਮੌਕਾ ਨਹੀਂ ਮਿਲਦਾ। ਸਭ ਤੋਂ ਵੱਡੀ ਗੱਲ ਮੈਂ ਇਹ ਦੇਖਿਆ ਹੈ ਕਿ ਜੇ ਹੁਣ ਅਸੀਂ ਜਿੱਦਾਂ ਇੰਡੀਆ ਦੇ ਵਿੱਚ ਲਾ ਲਓ ਜਾਂ ਕਿਸੇ ਵੀ ਕੰਟਰੀ 'ਚ ਲਾ ਲਓ, ਸਾਡੀ ਇੱਕ ਮੈਂਟੈਲਿਟੀ ਆ ਕਿ ਅਸੀਂ ਬੋਰਨ ਹੋਏ, ਰੇਸ ਅਪ ਹੁੰਦੇ, ਬਰੋਟ ਅਪ ਹੁੰਦੇ ਆ, ਅਸੀਂ ਕਹਿੰਦੇ ਹਾਂ ਡਿਗਰੀ ਕਰ ਲਓ, ਕਾਲਜ ਚਲ ਜਾਓ, ਆਹ ਕਰ ਲਓ। ਬਟ ਜਿਹੜੀ ਨੈਟਵਰਕਿੰਗ ਆ ਜਾਂ ਜਿਹੜੀ ਹੱਥ ਦੀ ਸਕਿੱਲ ਆ, ਇਹਨੂੰ ਜਿੱਦਾਂ ਯੂਜ਼ ਕਰਨਾ ਜਾਂ ਵਧਾਉਣਾ, ਇਹ ਤੁਹਾਡਾ ਆਪਣਾ ਬੜੱਪਣ ਹੈਗਾ ਆ।
ਤੇ ਇਹਦੇ ਤੋਂ ਜਿਹੜਾ ਮੈਂ ਅੱਜ ਚੂਜ਼ ਕੀਤਾ ਆ ਅਸੀਂ ਮੋਸਟ ਆਫ ਦਾ ਟਾਈਮ ਜਿਹੜਾ ਬਿਗੈਸਟ ਫੇਲਿਅਰ ਹੈਗਾ ਆ ਕਿ ਅਸੀਂ ਜਿੱਦਾਂ ਡ੍ਰੀਮ ਬਹੁਤ ਘੱਟ ਚੂਜ਼ ਕਰਦੇ ਹਾਂ ਫਿਰ ਉਹਦੇ ਵਿੱਚ ਬਾਏ ਅਸੀਂ ਆਪਣੀ ਨਹੀਂ ਕਦੇ ਵੀ ਦੇਖ ਸਕਦੇ ਕਿ ਅਸੀਂ ਕੀ ਕਰ ਰਹੇ ਹਾਂ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਛੋਟੀਆਂ ਛੋਟੇ ਟਿਪਸ ਨੂੰ ਐਨਾਲਾਈਜ਼ ਕਰਨਾ ਆਈ ਐਮ ਨੋਟ ਲਾਈਕ ਅ ਸਪੈਸ਼ਲਿਸਟ ਫੋਰ ਅ ਮੋਟੀਵੇਸ਼ਨਲ ਸਪੀਕਰ ਐਂਡ ਐਨੀਥਿੰਗ ਬਟ ਆਈ ਲਰਨ ਥਰੂ ਮਾਈ ਜਰਨੀ ਜਿਹੜਾ ਵੀ ਮੈਂ ਕੁਛ ਸ਼ੇਅਰ ਕੀਤਾ ਜਾਂ ਜੋ ਵੀ ਅਸੀਂ ਅੱਜ ਕਰਨਾ ਆ ਉਹਦੇ ਵਿੱਚ ਮੈਂ ਤੁਹਾਡੀ ਵੀ ਸਾਰਿਆਂ ਨੂੰ ਇਨਵੋਲਵਮੈਂਟ ਦੇਖਾਂਗੀ ਕਿ ਤੁਸੀਂ ਕਿਸ ਲੈਵਲ ਤੇ ਇਸ ਚੀਜ਼ ਨੂੰ ਦੇਖਦੇ ਆ ਮੈਂ ਛੋਟੀ ਜਿਹੀ ਪ੍ਰੈਜੈਂਟੇਸ਼ਨ ਕੀਤੀ ਹੈਗੀ ਆ ਸਲਾਈਡ ਸ਼ੋਅ ਜਿੱਦਾਂ ਅਸੀਂ ਕਰਦੇ ਹੈਗੇ ਆ ਤੇ ਉਹ ਮੈਂ ਤੁਹਾਡੇ ਨਾਲ ਸਕਰੀਨ ਸ਼ੇਅਰ ਕਰਦੀ 2 ਮਿੰਟ ਤੇ ਮੈਂ ਤੁਹਾਨੂੰ ਦੱਸਦੀ ਹੈਗੀ ਕਿ ਅਸੀਂ ਕੀ ਕਰਨਾ ਤੇ ਕਿਵੇਂ ਕਰਨਾ ਪਲਾਨ ਇਸ ਚੀਜ਼ ਨੂੰ ਤੁਹਾਨੂੰ ਸਾਰਿਆਂ ਨੂੰ ਸਕਰੀਨ ਦਿਸ ਰਹੀ ਆ ਨਾ ਜੀ ਜੀ ਹਾਂਜੀ ਜਿੱਦਾਂ ਹੁਣ ਇਹਦੇ ਵਿੱਚ ਹੈਗਾ ਕਿ ਹਾਊ ਟੂ ਰਿਕਵਰ ਯੂਅਰ ਹੈਪੀਨੈਸ ਲਾਈਕ ਹਰ ਇੱਕ ਬੰਦੇ ਦੀ ਸਾਡੀ ਆਪਣੀ ਪੁਆਇੰਟ ਆਫ ਵਿਊ ਹੈਗਾ ਕਿ ਅਸੀਂ ਕੋਈ ਵੀ ਕੰਮ ਕਰਦੇ ਹਾਂ ਜਾਂ ਅਸੀਂ ਜੀ ਰਹੇ ਹਾਂ ਅਸੀਂ ਕਾਹਦੇ ਲਈ ਕਰ ਰਹੇ ਹਾਂ ਸਾਰਾ ਕੁਛ ਤੇ ਜਦੋਂ ਸਾਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਆ ਪ੍ਰੋਪਰਲੀ ਤੇ ਫਿਰ ਮੈਨੂੰ ਲੱਗਦਾ ਕਿ ਅਸੀਂ ਬੈਟਰ ਕਰ ਪਾਉਂਦੇ ਹੈਗੇ ਆ ਪਰ ਅਸੀਂ ਜਿੱਦਾਂ ਕਦੇ ਇਸ ਚੀਜ਼ ਨੂੰ ਜਿੱਦਾਂ ਐਨਾਲਾਈਜ਼ ਨਹੀਂ ਕਰਦੇ ਕਿ ਮੈਂ ਜੋ ਵੀ ਕਰ ਰਿਹਾ ਮੈਂ ਉਹ ਕਾਹਦੇ ਲਈ ਕਰ ਰਿਹਾ ਜਾਂ ਕਿਉਂ ਕਰ ਰਿਹਾ ਆ ਜਿੱਦਣ ਸਾਨੂੰ ਇਸ ਗੱਲ ਦੀ ਸਮਝ ਆ ਜਾਵੇ ਤੇ ਮੈਨੂੰ ਲੱਗਦਾ ਕਿ ਵਿਜਨ ਥੋੜੀ ਜਿਹੀ ਬੈਟਰ ਹੋ ਜਾਊਗੀ ਜੇ ਅਸੀਂ ਦੇਖਿਆ ਜਾਵੇ ਜਿਹੜਾ ਸਾਡਾ ਮਿਸ਼ਨ ਹੈਗਾ ਆ ਮੋਸਟਲੀ ਕਿਸੇ ਵੀ ਕੰਪਨੀ ਦੇ ਨਾਲ ਲਾ ਲਓ ਟੂ ਐਮਪਾਵਰ ਪੀਪਲ ਟੂ ਲਿਵ ਬੈਲੈਂਸ ਐਂਡ ਹੈਪੀ ਲਾਈਫ ਜਿਹੜਾ ਮੇਨ ਫੋਕਸ ਆ ਚਾਹੇ ਉਹ ਮੈਨ ਆ ਚਾਹੇ ਲੇਡੀ ਆ ਅਸੀਂ ਮੋਸਟਲੀ ਬੈਲੈਂਸ ਲੱਭਦੇ ਹਾਂ ਪਰ ਬੈਲੈਂਸ ਹੈ ਕਿੱਥੇ ਅਸੀਂ ਉਹਨੂੰ ਕਦੇ ਐਨਾਲਾਈਜ਼ ਨਹੀਂ ਕਰਦੇ ਜੇ ਅਸੀਂ ਕੋਈ ਵੀ ਚੀਜ਼ ਅਸੀਂ ਦੇਖਦੇ ਜਿਹੜਾ ਸਾਡਾ ਅੱਜ ਦਾ ਗੋਲ ਹੈਗਾ ਜਾਂ ਸਾਡਾ ਲਾਈਫ ਸਟਾਈਲ ਹੈਗਾ ਉਹਦੇ ਵਿੱਚ ਅਸੀਂ ਕੀ ਕਰਦੇ ਹਾਂ ਅਸੀਂ ਕਰਨਾ ਬਹੁਤ ਕੁਛ ਚਾਹੁੰਦੇ ਹਾਂ ਜਾਂ ਕਰ ਰਹੇ ਹਾਂ ਪਰ ਅਸੀਂ ਉੱਥੇ ਕਿਤੇ ਬੈਲੈਂਸ ਨਹੀਂ ਆਪਣੇ ਆਪ ਨੂੰ ਕਰ ਪਾਉਂਦੇ ਇਸ ਕਰਕੇ ਜਿਹੜੇ ਜਿੱਦਾਂ ਸਮਾਰਟ ਗੋਲਸ ਹੈਗੇ ਆ ਉਹ ਕਰਨੇ ਜਾਂ ਉਹਨੂੰ ਐਡਮਾਇਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਆ ਤੇ ਜਿਹੜੀ ਅੱਜ ਦੀ ਕਲਾਸ ਹੈ ਛੋਟੀ ਜਿਹੀ ਇੱਕ ਚੀਜ਼ ਆਪਾਂ ਦੇਖੀਏ ਜੇ ਆਪਾਂ ਦਾ ਕਮ ਬੈਕ ਇਜ਼ ਆਲਵੇਜ਼ ਸਟਰੋਂਗਰ ਦੈਨ ਦਾ ਸੈਟਬੈਕ ਜੋ ਵੀ ਅਸੀਂ ਕਰ ਰਹੇ ਹਾਂ ਜੇ ਅਸੀਂ ਇਹਦੇ ਵਿੱਚ ਆਲਵੇਜ਼ ਰਿਵੋਲਵਿੰਗ ਵੀਲ ਵਾਂਗੂ ਚੱਲਦੇ ਰਵਾਂਗੇ ਤੇ ਮੱਚ ਬੈਟਰ ਕਰ ਪਾਵਾਂਗੇ ਜੇ ਉਹਦੇ ਤੋਂ ਬਾਅਦ ਫਿਰ ਦੇਖਦੇ ਹਾਂ ਅਸੀਂ ਸਾਡੀ ਜਿਹੜੀ ਰਿਕਵਰੀ ਆ ਮਸਟ ਕਮ ਫਸਟ ਸੋ ਦੈਟ ਐਵਰੀਥਿੰਗ ਆਈ ਲਵ ਇਨ ਲਾਈਫ ਡਜ਼ ਨਾਟ ਹੈਵ ਅ ਕਮ ਲਾਸਟ ਅਸੀਂ ਚਾਹੁੰਦੇ ਸਾਰਾ ਕੁਛ ਬਹੁਤ ਹੈਗੇ ਆ ਪਰ ਅਸੀਂ ਉਹਦੇ ਵਿੱਚ ਕਰਦੇ ਕਦੋਂ ਆ ਕਿਉਂ ਨਹੀਂ ਕਰਦੇ ਜਾਂ ਕਿਉਂ ਨਹੀਂ ਕਰ ਪਾਉਂਦੇ ਸਾਡੀ ਜੇ ਅਸੀਂ ਸੋਚਿਆ ਜਾਵੇ ਮੋਸਟ ਆਫ ਦਾ ਟਾਈਮ ਜਿਹੜੀ ਮਾਈ ਸਟੋਰੀ ਆ ਐਵਰੀਬਾਡੀ ਹੈਵ ਅ ਸਟੋਰੀ ਬਟ ਅਸੀਂ ਕਈ ਵਾਰੀ ਸਾਨੂੰ ਮੌਕਾ ਨਹੀਂ ਮਿਲਦਾ ਕਿਸੇ ਨਾਲ ਸ਼ੇਅਰ ਕਰਨ ਦਾ ਜਿਹੜੀਆਂ ਇਹ ਨੈਟਵਰਕਿੰਗ ਕੰਪਨੀਜ਼ ਹੈਗੀਆਂ ਆ ਜੇ ਤੁਸੀਂ ਸੋਚ ਕੇ ਦੇਖੋ ਯੂ ਗਾਈਜ਼ ਆਰ ਆਲ ਐਜੂਕੇਟਡ ਬਟ ਜਿਹੜੀ ਐਜੂਕੇਸ਼ਨ ਉਹਦੇ ਤੋਂ ਬਾਅਦ ਅਸੀਂ ਜੋਬ ਲੱਭਦੇ ਹਾਂ ਉਹ ਵੀ ਇੱਕ ਸਟੋਰੀ ਹੈਗੀ ਆ ਜੇ ਹੁਣ ਅਸੀਂ ਇਹਦੇ ਵਿੱਚ ਸੋਚਣਾ ਹੋਵੇ ਆਪਾਂ ਜਸਟ ਇੱਕ ਸਟੋਰੀ ਟੈਲ ਰਹੇ ਹਾਂ ਵੀ ਆਰ ਨਾਟ ਡੂਇੰਗ ਨਥਿੰਗ ਕੰਪਨੀ ਪ੍ਰੋਡਿਊਸ ਐਵਰੀਥਿੰਗ ਕੰਪਨੀ pay us, company pay our teams, company do all the paperwork, all everything they need to do, they are the one who doing. What we are just sharing a story. And fair jedi my why, everybody apni individual why hai, kise nu time freedom chahidi hai, paisa chahida, kise nu world explore karnu chahida hai, kise di health kharab hogi, har ek di jedi why vi hai, kyon vi oh different ho sakdi hai. ਅਸੀਂ ਆਪਣੇ ਕੰਮ ਕਿੱਦਾਂ ਕਰਨਾ ਜਾਂ ਤੁਸੀਂ ਉਹਨੂੰ ਕਿੱਦਾਂ ਕਰਦੇ ਹੁਣ ਜੇ ਤੁਹਾਨੂੰ ਮੈਂ ਮੇਰੀ ਸਟੋਰੀ ਹੈਗੀ ਆ ਕਿ ਮੈਂ ਬਚਪਨ ਤੋਂ ਲੈ ਕੇ ਮੈਨੂੰ ਇੱਕ ਚੀਜ਼ ਐਜ਼ ਅ ਲੇਡੀ ਜਿੱਦਾਂ ਮੈਂ 89 ਦੀ ਮਾਸਟਰਸ ਕੀਤੀ ਹੋਈ ਆ ਹਮੇਸ਼ਾ ਇੱਕ ਪਿੰਡ ਦੇ ਵਿੱਚ ਇਹ ਹੁੰਦਾ ਸੀ ਕਿ ਕੁੜੀਆਂ ਨੇ ਪੜ੍ਹ ਕੇ ਕੀ ਕਰਨਾ ਤੇ ਮੈਂ ਆਈ ਡੋਂਟ ਨੋ ਮੈਂ ਬਚਪਨ ਤੋਂ ਹੀ ਆਈ ਐਮ ਵੈਰੀ ਬੋਲਡ ਐਂਡ ਵੈਰੀ ਬਲੀਵਰ ਜਿਹੜਾ ਮੈਂ ਕਈ ਵਾਰੀ ਕਹਿੰਦੀ ਹਾਂ ਕਿ ਜੇ ਤੁਹਾਡਾ ਮਾਇੰਡ ਸੈਟ ਆ ਤੇ ਤੁਸੀਂ ਕੁਛ ਵੀ ਕਰ ਸਕਦੇ ਆ ਤੇ ਮੈਂ ਆਪਣੇ ਬਚਪਨ ਤੋਂ ਲੈ ਕੇ ਮੈਂ ਬਹੁਤ ਸਾਲ ਮੈਂ ਜਿੱਦਾਂ ਪ੍ਰਾਈਵੇਟ ਵੀ ਕਾਲਜ ਕਲਾਸਾਂ ਕੀਤੀਆਂ ਮੈਂ 10ਵੀਂ ਤੋਂ ਬਾਅਦ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਸੀ 8ਵੀਂ ਤੋਂ ਬਾਅਦ ਮੈਂ ਆਪਣੇ ਗਲੀ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕਰ ਦਿੱਤੀ ਸੀ ਮੈਂ ਕਈ ਵਾਰੀ ਹੁਣ ਉਹ ਜਿੱਦਾਂ ਬੈਕ ਦੇਖਦੀ ਹਾਂ ਤੇ ਮੈਨੂੰ ਕਈ ਵਾਰੀ ਲੱਗਦਾ ਕਿ ਹਾਊ ਆਈ ਡਿਡ ਇਟ ਹੁਣ ਜਿੱਦਾਂ ਇੱਥੇ 5 ਬੱਚਿਆਂ ਨੂੰ ਇਹਨਾਂ ਕੰਟਰੀਆਂ ਦੇ ਵਿੱਚ ਲਾ ਲਓ ਜਾਂ ਬੈਕ ਹੋਮ ਵੀ ਲਾ ਲਓ
part. I raise my own kids. I stay home, and even I do like a creating a money in a side. I start a networking company 18 years back. Before Ford Life, I'm doing something else. ਮੈਂ ਉਹ ਕੰਮ ਕਰਨਾ ਘਰ ਤੋਂ ਸ਼ੁਰੂ ਕੀਤਾ ਆਪਣੇ ਬੱਚਿਆਂ ਨੂੰ ਫੁੱਲ ਟਾਈਮ ਦਿੱਤਾ ਹਰ ਵੇਲੇ ਫਰੈਸ਼ ਖਾਣਾ ਬਣਾਉਣਾ ਸਕ੍ਰੈਚ ਤੋਂ ਜਿੱਦਾਂ ਆਪਾਂ ਇੰਡੀਆ ਦੇ ਵਿੱਚ ਕਰਦੇ ਹਾਂ ਜਿਹੜਾ ਉਹ ਟਾਈਮ ਆ ਅੱਜ ਉਹ ਪੇਡ ਆਫ ਹੋ ਗਿਆ ਮੈਂ ਕਹਿ ਸਕਦੀ ਮੇਰੀਆਂ ਬੱਚੀਆਂ ਨੇ ਯੂਨੀਵਰਸਿਟੀਜ਼ ਕਰ ਲਈ ਦੇ ਆਰ ਡੂਇੰਗ ਅ ਗਵਰਨਮੈਂਟ ਜੋਬਸ ਲਾਈਕ ਆਈ ਫੀਲ ਪ੍ਰਾਊਡ ਹੁਣ ਜੇ ਮੈਨੂੰ ਮੈਂ ਬਹੁਤ ਸਾਰੇ ਲੋਕ ਕਿਹਾ ਕਿ ਉਹਨਾਂ ਨੇ ਆਣ ਕੇ ਦੋ ਤਿੰਨ ਸਾਲ ਦੇ ਵਿੱਚ ਬਹੁਤ ਵੱਡੇ ਵੱਡੇ ਘਰ ਲੈ ਲਏ ਬਹੁਤ ਮਹਿੰਗੀਆਂ ਕਾਰਾਂ ਰੱਖੀਆਂ ਹੋਈਆਂ ਆਈ ਡੋਂਟ ਡੂ ਦੈਟ ਬਟ ਆਈ ਹੈਵ ਐਵਰੀਥਿੰਗ ਆਈ ਐਮ ਸੋ ਥੈਂਕਫੁਲ ਮੈਂ ਕਈ ਵਾਰੀ ਕਹਾਂ ਜੇ ਹੁਣ ਉਹਦੇ ਤੋਂ ਬਾਅਦ ਮੈਂ ਦੇਖਦੀ ਮੇਰੀ ਸਿਹਤ ਆ ਸਿਹਤ ਮੇਰੀ ਆਪਣੀ ਠੀਕ ਆ ਏਜ ਦੇ ਹਿਸਾਬ ਨਾਲ ਮੇਰੇ ਨਾਲ ਇੱਕ ਟ੍ਰੈਜਡੀ 2004 ਚ ਹੋਈ ਆਈ ਲੋਸਟ ਵਨ ਆਫ ਮਾਈ ਚਾਈਲਡ ਵੇਅਰ ਆਈ ਗੈਟ ਇਨ ਅ ਹੈਲਥ ਪਾਰਟ ਉਹਦੇ ਤੋਂ ਬਾਅਦ ਜਿਹੜੇ ਮੈਨੂੰ ਉਸ ਲੋਸ ਨੇ ਮੈਨੂੰ ਹੈਲਥ ਵੱਲ ਨੂੰ ਕੀਤਾ ਤੇ ਉਦੋਂ ਮੈਨੂੰ ਫੋਰ ਲਾਈਫ ਕੰਪਨੀ ਮਿਲੀ ਤੇ ਮੈਂ ਫੋਰ ਲਾਈਫ ਦਾ ਪ੍ਰੋਡਕਟ ਜਦੋਂ ਯੂਜ਼ ਕੀਤਾ ਤੇ ਆਈ ਐਮ ਰੀਅਲੀ ਪ੍ਰਾਊਡ ਟੂ ਸੇ ਕਿ ਜਿਹੜਾ ਟ੍ਰਾਂਸਫਰ ਫੈਕਟਰ ਜਦੋਂ ਮੈਂ ਇਹਦੀ ਫਸਟ ਸਟੱਡੀ ਦੇਖੀ ਸੀ ਮੈਂ ਇੰਡੀਆ ਦੇ ਵਿੱਚ ਅੱਜ ਉਹ ਨਹੀਂ ਰਹੇ ਚੰਦਰਕਾਂਤਾ ਸਰ ਦੀ ਇੱਕ ਵੀਡੀਓ ਦੇਖੀ ਸੀਗੀ ਤੇ ਜਿਹਦੇ ਨਾਲ ਮੈਨੂੰ ਜਿੱਦਾਂ ਥੋੜਾ ਜਿਹਾ ਇੱਦਾਂ ਲੱਗਾ ਕਿ ਇੰਡੀਆ ਦੇ ਵਿੱਚ ਵੀ ਫੋਰ ਲਾਈਫ ਤੇ ਉਹ ਕਰਨ ਤੋਂ ਬਾਅਦ ਮੈਨੂੰ ਜਿੱਦਾਂ ਥੋੜਾ ਜਿਹਾ ਮੋਟੀਵੇਸ਼ਨ ਵੀ ਹੋਇਆ ਬਿਲੀਵ ਮੈਨੂੰ ਇਸ ਕਰਕੇ ਹੋਇਆ ਕਿਉਂਕਿ ਜਿਹੜਾ ਟ੍ਰਾਂਸਫਰ ਫੈਕਟਰ ਦਾ ਮਾਡਲ ਹੈਗਾ ਆ ਮੋਸਟ ਆਫ ਦਾ ਟਾਈਮ ਆਪਾਂ ਇੰਡੀਆ ਦੇ ਵਿੱਚ ਕਹਿ ਸਕਦੇ ਹਾਂ ਕਿ ਅਸੀਂ ਬੋਲੀ ਯੂਜ਼ ਕਰਦੇ ਹੈਗੇ ਹਾਂ ਫਿਰ ਅਸੀਂ ਮਦਰਸ ਜਿਹੜੀਆਂ ਆ ਬ੍ਰੈਸਟ ਫੀਡ ਕਰਦੀਆਂ ਸੀ ਮੈਨੂੰ ਜਿੱਦਾਂ ਉਸ ਕਾਨਸੈਪਟ ਨੇ ਜਿੱਦਾਂ ਹਾਈਲਾਈਟ ਕੀਤਾ ਕਿ ਦਿਸ ਇਜ਼ ਦਾ ਕੰਪਨੀ ਸੈਕਿੰਡ ਥਿੰਗ ਜਿਹੜਾ ਨੈਟਵਰਕਿੰਗ ਮਾਰਕੀਟ ਹੈਗਾ ਮੈਂ ਇੰਡੀਅਨ ਟੀਮ ਤੋਂ ਮੈਂ ਇਹ ਕਹਿੰਦੀ ਹਾਂ ਕਿ ਜਿੱਦਾਂ ਮੋਸਟ ਆਫ ਦਾ ਟਾਈਮ ਇੰਡੀਅਨ ਟੀਮ ਸਾਰੇ ਪਾਸੇ ਜਿੱਦਾਂ ਅਸੀਂ ਨੈਟਵਰਕਿੰਗ 'ਚ ਦੌੜੇ ਫਿਰਦੇ ਹਾਂ ਜਿੱਦਾਂ ਦੀ ਫੋਰ ਲਾਈਫ ਦੀ ਕੰਪਨਸੇਸ਼ਨ ਪਲਾਨ ਆ ਆਈ ਸਾ ਸੋ ਮੈਨੀ ਕੰਪਨਸੇਸ਼ਨ ਪਲਾਨਸ ਇਹਦੇ ਵਰਗੀ ਕੋਈ ਵੀ ਜਿੱਦਾਂ ਅਮੇਜ਼ਿੰਗ ਪਲਾਨ ਨਹੀਂ ਹੈਗੀ ਉਹ ਕਿਉਂ ਪਹਿਲੇ ਲੈਵਲ ਤੇ ਇਹ ਤੁਹਾਨੂੰ ਕੋਈ ਵੱਡਾ ਚੈੱਕ ਨਹੀਂ ਦਿਖਾਉਂਦੇ ਜੇ ਸੋਚਿਆ ਜਾਵੇ ਸੈਕਿੰਡ ਲੈਵਲ ਤੇ 25% ਤੁਹਾਡੀ ਇਨਕਮ ਹੋ ਜਾਂਦੀ ਆ ਫਿਰ ਜਿੱਦਾਂ ਜਿੰਨੀਆਂ ਨੈਟਵਰਕਿੰਗ ਕੰਪਨੀਜ਼ ਦੇ ਮਾਡਲ ਹੈਗੇ ਆ ਹਰੇਕ ਕੰਪਨੀ ਦਾ ਪਰਪਸ ਕੀ ਹੈਗਾ ਤੁਹਾਨੂੰ ਉਹਦੇ ਵਿੱਚ ਆਪਣੇ ਬੰਦੇ ਲਿਆਉਣੇ ਤੇ ਪੈਸਾ ਦਿਖਾਉਣਾ ਕਿ ਇੰਨਾ ਤੁਸੀਂ ਇਨਵੈਸਟ ਕਰ ਰਹੇ ਜਾਂ ਇੰਨਾ ਸੈਲ ਕਰ ਰਹੇ ਜੇ ਦੋਨਾਂ ਚੋਂ ਮੈਚ ਨਹੀਂ ਹੁੰਦਾ ਤੇ ਯੂ ਆਰ ਨਾਟ ਗੈਟਿੰਗ ਪੇਡ ਫਿਰ ਤੁਸੀਂ ਉਹਦੇ ਚ ਡਿਸਕਰੇਜ ਹੁੰਦੇ ਆ ਬਟ ਫੋਰ ਲਾਈਫ ਇੱਕ ਇੱਦਾਂ ਦੀ ਕੰਪਨੀ ਮੈਂ ਦੇਖੀ ਆ ਕਿ ਜਿਹਦੇ ਵਿੱਚ ਤੁਸੀਂ ਹਾਲੇ ਕਿਸੇ ਨੂੰ ਨਹੀਂ ਲਿਆਂਦਾ ਤੁਸੀਂ ਆਪਣੀ ਰਿਕੁਆਇਰਮੈਂਟ ਪੂਰੀ ਕੀਤੀ 100 points ਜਸਟ ਲਾਈਕ 2 bottles ਫਾਰ ਟ੍ਰਾਂਸਫਰ ਫੈਕਟਰ ਪਲੱਸ ਤੇ ਉਹਦੇ ਤੋਂ ਬਾਅਦ ਉਹ ਤੁਹਾਨੂੰ 25% ਰਾਈਟ ਅਵੇ ਪੇ ਕਰ ਦਿੰਦੇ ਜਦੋਂ 3rd bottle ਲੈਣੇ ਅੱਜ ਮੇਰਾ ਅੱਜ ਦਾ ਦਿਨ ਹੈਗਾ ਕਿ ਜਦੋਂ ਮੇਰਾ ਫਸਟ ਚੈੱਕ ਆਇਆ ਸੀ ਫੋਰ ਦਾ ਮੈਂ ਫੇਸਬੁੱਕ ਤੇ ਸ਼ੇਅਰ ਕੀਤਾ ਜੇ ਤੁਸੀਂ ਲੋਕ ਫੇਸਬੁੱਕ ਤੇ ਹੈਗੇ ਮੈਨੂੰ ਉੱਥੇ ਵੀ ਫੋਲੋ ਕਰ ਸਕਦੇ ਮੇਰੇ ਕੋਲ ਇੱਕ ਗਰੁੱਪਸ ਐਂਡ ਪੇਜ ਹੈਗੇ ਆ ਫੋਰ ਲਾਈਫ ਤੇ ਫੇਸਬੁੱਕ ਤੇ ਉਹਦੇ ਵਿੱਚ ਮੈਂ ਅਜੇ ਸ਼ੇਅਰ ਕੀਤਾ ਕਿ ਜਿੱਦਾਂ ਮੇਰਾ ਫਸਟ ਚੈੱਕ ਆਇਆ ਸੀ ਜਸਟ ਅ ਡਿਨਰ ਮਨੀ 1%। ਕਈ ਵਾਰੀ ਅਸੀਂ ਕਹੀਏ ਓਨੀਅਨ ਚੈੱਕਸ, ਇਹ ਜਿਹੜੀ ਹੈਗਾ ਕਿ ਤੁਸੀਂ ਕੁਛ ਸਟਾਰਟ ਕੀਤਾ ਤੇ ਉਹਦਾ ਤੁਹਾਨੂੰ ਕੁਛ ਇਨਸੈਂਟਿਵ ਜਦੋਂ ਦੱਸ ਰਿਹਾ, ਨੈਵਰ ਗੈਟ ਡਿਸਕਰੇਜ ਫੀਲ ਡੂ ਮੋਰ ਤੇ ਉਹ ਜਿਹੜੀਆਂ ਚੀਜ਼ਾਂ ਆ ਉਹਨਾਂ ਨੇ ਤੁਹਾਨੂੰ ਮੋਟੀਵੇਟ ਕਰਕੇ ਰੱਖਣਾ ਹੈਗਾ। ਇਹ ਇੱਕ ਇੱਦਾਂ ਦਾ ਬਿਜ਼ਨਸ ਜਾਂ ਇੱਦਾਂ ਦਾ ਪ੍ਰੋਗਰਾਮ ਤੁਸੀਂ ਕਹਿ ਸਕਦੇ ਆ ਕਿ ਜਿਹਦੇ ਵਿੱਚ ਤੁਸੀਂ ਜੋ ਵੀ ਕਰ ਰਹੇ ਹੋ ਤੁਹਾਨੂੰ ਉਹਦਾ ਹੀ ਬੈਨੀਫਿਟ ਜਾਂ ਐਡਵਾਂਟੇਜ ਮਿਲਣਾ। ਪਰ ਜਿਹੜੀ ਅਸੀਂ ਜੋਬ ਕਰਦੇ ਹਾਂ, ਜੋਬ ਦੇ ਵਿੱਚ ਇਹ ਹੁੰਦਾ ਕਿ 9 to 5 ਜੋ ਵੀ ਕਰ ਰਹੇ ਉਹਦਾ ਪੇਡ ਹੁੰਦਾ। ਜਦੋਂ ਨੈਟਵਰਕਿੰਗ ਨੂੰ ਅਸੀਂ ਕੰਪੇਅਰ ਕਰਨਾ, ਹਮੇਸ਼ਾ ਮੈਂ ਇੱਦਾਂ ਕਰਦੀ ਹਾਂ ਕਿ ਤੁਸੀਂ ਇਹ ਨਹੀਂ ਸੋਚੋ ਕਿ ਮੈਂ ਸਾਰਾ ਦਿਨ ਫੋਰ ਲਾਈਫ ਦੀਆਂ ਗੱਲਾਂ ਕਰਦਾ। ਥਿੰਕ ਅਬਾਊਟ how many productive interviews or presentations you did in a day. If you are not doing anything in a month, one presentation or nobody listening to your presentation or nobody joining in your team, that means we are not doing nothing. That's me. Sometimes I can say that's me. Like when we join Ford Life in a first like a 6 months, we produce like 4 diamonds. Then after we can't maintain. Why? You are like just like new in the market. I'm a 6 years in the Ford Life. I can say I'm a still diamond, but I can't like maintain my point. There's so many reasons. But like if I'm saying I'm not successful, but I feel successful because I love the product. My successes are different than maybe yours. You have to see why you joined Ford Life and what is your purpose behind and what is your story you are creating. My story may be like in a 10 year took me to reach on any level. I'm happy because like my first priority is my family. And the second, I always say, I'm looking at time freedom. Financial, I'm working for. Everybody, we have a, like a different story. What is your story? Anybody wanna share? I can open a floor for you. I will ask you too. And the
think balance is not about having a lot of one thing, but a fair amount of everything. I'm working and I always teaching in my team or any sector, we're gonna like see like lots of people, you are off camera. I'm gonna say, look this like a wheel. You can find on even a Google, this is like the wheel of life. Most of the time, if we are like dividing this wheel, the first thing is like a jello part, we can say business and career. Everybody today, like this is your homework. Make a wheel on or find on Google. Make a wheel, business and career. One end, you are doing one of that. The second is finance. How you are doing with your finance. The third number is the health. And fourth, we divide like a family and friends. Then it's a romance. Then a personal development, finance creation. Contribute to your society. We divide this like a wheel in ourselves. Why we are doing this? We need to make our mind what I'm doing, where I'm fitting. When you draw this wheel, divide in this way, and then you will give a 1 to between 10 numbers. Then you will see like where I'm fitting. Do honestly, you are not doing for nobody. This is your own personal development. And you will see after that, oh my God, like I can do this way. Then we can like, if like you are open, you can share with us. We will come about like how we can fix this bill. Most of the time, if I'm saying business and career, I have a both. I have a master's degree. I'm a teacher in here too. And the other way for career in 18 years, I can say as like a mom, daughter, woman, whatever you're gonna give in the field. I'm fitting myself everywhere, like where you can give a full-time to your child, family, whenever you want, like you can close your computer and book, take your business with you. And finance, if I'm saying, I don't have like lots of money, but I have everything. This is like everybody's their own success. Health, 53 year old. If I can, after four pregnancies, I'm still healthy and here, I'm saying, thank God. Family and friends, like to see, I'm not like making or telling any lies or anything. You will see on Facebook, I'm like open person. I have a family, friends, like I have always time. That's like my advantage. I'm saying I'm getting this kind of businesses. Romance, that's your family life too, and your friends, family, how you're doing. The personal development. Sometimes we are saying, I done my master's, I don't need to do anything. Because this is a different kind of field. I'm saying every single day, doesn't matter. ਕਿਹੜੇ ਵੀ ਤੁਸੀਂ ਧਰਮ ਨੂੰ belong ਕਰਦੇ ਆ, ਕਿਹੜਾ ਵੀ ਤੁਹਾਡਾ belief ਹੈਗਾ ਆ, ਜਾਂ personal development ਅਸੀਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਜਿੱਦਾਂ ਜੋ ਵੀ ਕਰ ਰਹੇ ਹੈਗੇ ਆ ਉਹਦੇ ਵਿੱਚ ਤੁਹਾਡੀ personal development every day ਤੁਸੀਂ ਆਪਣੇ ਆਪ ਨੂੰ grow ਕਰਨ ਲਈ ਕੀ ਕਰ ਰਹੇ ਆ ਤੁਸੀਂ ਕੋਈ ਮੋਟੀਵੇਸ਼ਨਲ ਸਪੀਕਰ ਸੁਣਦੇ ਆ ਤੁਸੀਂ ਕਿਸੇ ਨੂੰ ਫੋਲੋ ਕਰਦੇ ਆ ਤੁਸੀਂ ਆਪਣਾ ਕੋਈ ਰੋਜ਼ ਲਈ ਜੋ ਵੀ ਕਰਦੇ ਪਰਸਨਲ ਡਿਵੈਲਪਮੈਂਟ ਕਿਵੇਂ ਕਰਦੇ ਆ ਫਿਰ ਹੈਗਾ ਫਨ ਐਂਡ ਰਿਕ੍ਰੀਏਸ਼ਨ ਦੇ ਲਾਈਕ ਫਨ ਕੀ ਹੈਗਾ ਮੋਸਟਲੀ ਮੇਰਾ ਆਪਣਾ ਫਨ ਹੈਗਾ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਮੇਰੀ ਫਰੈਂਡ ਕੋਲੀਗ ਮੇਰੀ ਹੈਗੀ ਕਲੌਡੀਆ ਉਹ ਅਸੀਂ ਦੋਨੇ ਬਿਜ਼ਨਸ ਪਾਰਟਨਰ ਹੈਗੇ ਆ ਉਹਦਾ ਫਨ ਹੈਗਾ ਕਿ ਐਵਰੀ ਵੀਕ ਉਹ ਫੈਮਿਲੀ ਦੇ ਨਾਲ ਕਿਤੇ ਬਾਹਰ ਲੈ ਕੇ ਉਹਨਾਂ ਨੂੰ ਜਾਵੇ doing that. I go with my family around, then I'm happy. I don't need to like so much money to fly away anywhere or left a house. Har ek bande da apna different hega. Fir contribution of society. Je tusi healthy hege ya ja tode ko paisa hega ya kinna time tusi apne god nu ja apni society nu ja apne parivar nu kinna time dende ha. Jadon tusi inna cheezan nu apne aap de vich analyze karke dekhna फिर ਤੁਹਾਨੂੰ ਪਤਾ ਲੱਗੇਗਾ ਕਿ ਵਾਟ ਆਈ ਐਮ ਡੂਇੰਗ ਐਂਡ ਵੇਅਰ ਆਈ ਐਮ ਇਹ ਹੈਗਾ ਵੀਲ ਆਫ ਟੂਲ ਤੁਹਾਡਾ ਇੱਕ ਕਿਸਮ ਦਾ ਹੋਮਵਰਕ ਵੀ ਹੈਗਾ ਆ ਤੁਸੀਂ ਇਹਨੂੰ ਕਰਕੇ ਜੇ ਤੁਸੀਂ ਸ਼ੇਅਰ ਕਰਨਾ ਚਾਹੋ ਤੁਸੀਂ ਮੇਰੇ ਨਾਲ ਵੀ ਬਲਵਿੰਦਰ ਨਾਲ ਕਿਸੇ ਨਾਲ ਵੀ ਸ਼ੇਅਰ ਵੀ ਕਰ ਸਕਦੇ ਫਿਰ ਅਸੀਂ ਉਹਦੇ ਤੋਂ ਬਾਅਦ ਦੇਖਦੇ ਹਾਂ ਹੁਣ ਇਹਦੇ ਤੇ ਪਹਿਲਾਂ ਜੇ ਆਪਾਂ ਸਮਾਰਟ ਦੇਖੋ ਸਮਾਰਟ 5 ਅੱਖਰਾਂ ਦਾ ਇੱਕ ਸ਼ਬਦ ਹੈਗਾ ਆ ਤੇ 5 ਅੱਖਰਾਂ ਦਾ ਇੱਕ ਗੋਲਸ ਸ਼ਬਦ ਹੈਗਾ ਆ ਜਦੋਂ ਅਸੀਂ ਇਹਨੂੰ ਦੇਖਣਾ ਹੋਵੇ ਜਿਹੜਾ ਸਮਾਰਟ ਆ ਸਮਾਰਟ ਦੇ ਵਿੱਚ ਪੈਸਿਫਿਕ ਲਾਈਕ ਤੁਸੀਂ ਆਪਣੇ ਆਪ ਦਾ ਹਰੇਕ ਬੰਦੇ ਦਾ ਸਾਡਾ ਆਪਣਾ ਸਪੈਸਿਫਿਕ ਟਾਰਗੇਟ ਹੈਗਾ ਆ ਉਹਦੇ ਵਿੱਚ ਤੁਸੀਂ ਕੀ ਕਰਨਾ ਤੇ ਕਦੋਂ ਕਰਨਾ ਤੇ ਕਿੱਦਾਂ ਕਰਨਾ ਚਾਹੁੰਦੇ ਆ
ਤੁਸੀਂ ਇਹ ਆਪਣੇ 4 W ਨੂੰ ਵਾਈ ਵੈਨ ਵਟ ਇਹਨੂੰ ਜਦੋਂ ਤੁਸੀਂ ਐਨਾਲਾਈਜ਼ ਕਰੋਗੇ ਤੇ ਹਾਉ ਫਿਰ ਉਹਨੂੰ ਕਿੱਦਾਂ ਕਰਨਾ ਆ ਇਹ ਤੁਹਾਡਾ ਹਰੇਕ ਬੰਦੇ ਦਾ ਆਪਾਂ ਜਿੰਨੇ ਵੀ ਬੰਦੇ ਮੀਟਿੰਗ ਚ ਗਏ ਆ ਸਾਡਾ ਆਪਣਾ ਇਹ ਡਿਫਰੈਂਟ ਇੱਕ ਆਈਡੀਆ ਹੈਗਾ ਬਟ ਲਾਈਕ ਸਪੈਸਿਫਿਕ ਹੋਣਾ ਚਾਹੀਦਾ ਕਿ ਮੈਂ ਜੇ ਹੁਣ ਮੈਂ ਬਲਵਿੰਦਰ ਤੁਹਾਡਾ ਮਾਈਕ ਜੇ ਓਪਨ ਹੈਗਾ ਜੇ ਅਸੀਂ ਆਪਣੇ ਆਪ ਚ ਅਸੀਂ ਕਰਦੇ ਸਪੈਸਿਫਿਕ ਹੈਗਾ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਮੇਰਾ ਕੋਈ ਟਾਰਗੇਟ ਨਹੀਂ ਕਿ ਮੈਂ ਕੱਲ ਨੂੰ ਪ੍ਰੈਜ਼ੀਡੈਂਸ਼ੀਅਲ ਬਣ ਜਾਣਾ ਨੋ ਆਈ ਹੈਵ ਬਟ ਜੇ ਆਪਾਂ ਨਹੀਂ ਵੀ ਉੱਥੇ ਬਣ ਸਕੇ ਜਾਂ ਨਹੀਂ ਵੀ ਉਸ ਮਹੀਨੇ ਦੇ ਵਿੱਚ ਪਹੁੰਚ ਸਕੇ ਬਟ ਮੇਰਾ ਇੱਕ ਆਈਡੀਆ ਹੈਗਾ ਜੇ ਅਸੀਂ ਬਲਵਿੰਦਰ ਨੂੰ ਪੁੱਛੀਏ ਬਲਵਿੰਦਰ PD ਹੈਗਾ ਆ ਜਾਂ ਤੁਸੀਂ ਬਾਕੀ ਜਿੰਨੇ ਬੰਦੇ ਵੀ ਟੀਮ ਦੇ ਵਿੱਚ ਹੈਗੇ ਆ ਅਸੀਂ ਕਿਸੇ ਵੀ ਲੈਵਲ ਤੇ ਹੈਗੇ ਆ ਲਾ ਲਓ ਫੋਰ ਐਗਜ਼ਾਮਪਲ ਤੁਸੀਂ ਕੱਲ ਜੁਆਇਨ ਕੀਤਾ ਦਾ ਫਸਟ ਰੈਂਕ ਇਨ ਲਾਈਕ ਅ ਫੋਰ ਲਾਈਫ ਇਜ਼ ਅ ਡਾਇਮੰਡ ਤੇ ਉਸ ਤੋਂ ਪਹਿਲਾਂ ਜੇ ਆਪਾਂ ਸੋਚੀਏ ਕਿ ਤੁਸੀਂ ਡਾਇਮੰਡ ਬਣਨਾ ਜੇ ਤੁਹਾਨੂੰ ਡਾਇਮੰਡ ਦੀ ਪਰਿਭਾਸ਼ਾ ਹੀ ਨਹੀਂ ਪਤਾ ਤੇ ਹਾਊ ਯੂ ਗੋਇੰਗ ਟੂ ਬੀ ਅ ਡਾਇਮੰਡ ਡਾਇਮੰਡ ਦੇ ਵਿੱਚ ਕੁਆਲੀਫਿਕੇਸ਼ਨ ਕੀ ਸਾਨੂੰ ਉਹਦਾ ਹੀ ਨਹੀਂ ਪਤਾ ਹਾਊ ਵੀ ਗੋਨਾ ਬੀ ਗੋ ਦੇਅਰ ਫਿਰ ਜਿਹੜਾ ਮੇਜਰੇਬਲ ਐਮ ਹੈਗਾ ਆ ਜਿਹੜਾ ਵੀ ਅਸੀਂ ਜਿੱਦਾਂ ਕੋਈ ਵੀ ਗੋਲ ਹੈਗਾ ਤੁਸੀਂ ਫੋਰ ਐਗਜ਼ਾਮਪਲ ਇਹ ਕਰ ਲਓ ਕਿ ਮੈਂ ਇਸ ਵੀਕ ਚਾਹ ਛੱਡਣੀ ਜੇ ਅਸੀਂ ਉਹਨੂੰ ਟਾਰਗੇਟ ਨਹੀਂ ਕਰਾਂਗੇ ਉਹ ਚੀਜ਼ ਨੂੰ ਅਸੀਂ ਨਹੀਂ ਕਰ ਪਾਵਾਂਗੇ ਜਿਹੜਾ ਵੀ ਅਸੀਂ ਗੋਲ ਬਣਾਉਣਾ ਉਹ ਸਪੈਸਿਫਿਕ ਹੋਣਾ ਚਾਹੀਦਾ ਮੇਜਰੇਬਲ ਹੋਣਾ ਚਾਹੀਦਾ ਫਿਰ ਇਹ ਹੈਗੀ ਅਚੀਵੇਬਲ ਹੁਣ ਜੇ ਫੋਰ ਐਗਜ਼ਾਮਪਲ ਮੈਂ ਕਹਾਂ ਮੇਰਾ ਡਾਇਮੰਡ ਰੈਂਕ ਹੈਗਾ ਆ ਤੇ ਉਹਦੇ ਤੋਂ ਬਾਅਦ ਮੈਂ ਕਹਾਂ ਕਿ ਮੈਂ ਹੁਣ ਜਿੱਦਾਂ ਕੱਲ ਨੂੰ ਮੈਂ ਪ੍ਰੈਜ਼ੀਡੈਂਸ਼ੀਅਲ ਡਾਇਮੰਡ ਬਣਨਾ ਚਾਹੁੰਦੀ ਹਾਂ I don't think so. ਜੇ ਮੈਂ ਕਹਾਂ ਕਿ ਮੇਰਾ ਡਾਇਮੰਡ ਰੈਂਕ ਹੈਗਾ ਆ ਮੇਰੇ ਕੋਲ 5-6 ਬੰਦੇ 8 ਬੰਦੇ ਮੇਰੀ ਟੀਮ ਦੇ ਵਿੱਚ ਵੀ ਹੈਗੇ ਆ 4 ਕਸਟਮਰ ਹੈਗੇ ਆ 4 ਮੇਰੇ ਦੇ ਨਾਲ ਕੰਮ ਕਰ ਰਹੇ ਆ ਆਈ ਗੋਨਾ ਬੀ ਮੇਨਟੇਨ ਮਾਈ 3000 ਪੁਆਇੰਟ ਆਈ ਥਿੰਕ ਦੈਟਸ ਅ ਰੀਜ਼ਨੇਬਲ ਹੁਣ ਮੈਂ ਕਹਾਂ ਕਿ ਅੱਜ ਤੋਂ ਲੈ ਕੇ ਮੈਂ ਪ੍ਰੈਜ਼ੀਡੈਂਸ਼ੀਅਲ ਡਾਇਮੰਡ ਲਾਸ ਵੈਗਸ ਦੀ ਜਦੋਂ ਤਾਈਂ ਕਨਵੈਨਸ਼ਨ ਆ ਰਹੀ ਹੈ ਅਪ੍ਰੈਲ ਤਾਈਂ ਉਦੋਂ ਤਾਈਂ ਬਣਨਾ ਹੋ ਸਕਦਾ ਇਟ ਇਜ਼ ਪੋਸੀਬਲ ਕਿ ਕੋਈ ਵੀ ਕੰਮ ਕਰਨਾ ਨਾਟ ਐਜ਼ ਅ ਪ੍ਰੈਸ਼ਰ ਨਾਟ ਐਜ਼ ਟੂ ਫੋਲੋ ਦਾ ਅਦਰ ਪਰਸਨ ਬਟ ਲਾਈਕ ਯੂ ਹੈਵ ਟੂ ਡਿਜ਼ਾਈਨ ਯੂਅਰ ਸੈਲਫ ਫਸਟ ਦੈਟਸ ਵਾਈ ਸਮਾਰਟ ਗੋਲਸ ਆਰ ਵੈਰੀ ਵੈਰੀ ਇੰਪੋਰਟੈਂਟ ਰਿਅਲਿਸਟਿਕ ਜੇ ਹੁਣ ਅਸੀਂ ਕਹਿੰਦੇ ਹਾਂ ਕਿ ਜਿਹੜਾ ਮੈਂ ਜੇ ਮੈਂ ਕਹਾਂ ਮੈਂ ਕੱਲ ਨੂੰ ਪ੍ਰੈਜ਼ੀਡੈਂਸ਼ੀਅਲ ਬਣਨਾ ਆਈ ਕੈਂਟ ਜੇ ਮੈਂ ਕਹਾਂ 6 ਮਹੀਨਿਆਂ ਤੱਕ ਬਣਨਾ ਮੇ ਬੀ ਇਟ ਇਜ਼ ਪੋਸੀਬਲ ਜਿਹੜਾ ਵੀ ਤੁਸੀਂ ਗੋਲ ਸੈੱਟ ਕਰਨਾ ਐਵਰੀਬਾਡੀ ਵੀ ਹੈਵ ਅ ਡਿਫਰੈਂਟ ਪਲੈਨਸ ਔਰ ਰਿਅਲਿਸਟਿਕ ਹੋਣਾ ਚਾਹੀਦਾ ਫਿਰ ਟਾਈਮਲੀ ਟਾਈਮ ਜੇ ਹੁਣ ਅਸੀਂ ਅੱਜ ਫੋਰ ਲਾਈਫ ਸ਼ੁਰੂ ਕਰ ਰਹੇ ਹਾਂ ਫੋਰ ਲਾਈਫ ਦਾ ਇੱਕ ਛੋਟਾ ਕਨਸੈਪਟ ਹੈਗਾ ਕੰਜ਼ੂਮ ਦਾ ਪ੍ਰੋਡਕਟ ਐਂਡ ਸ਼ੇਅਰ ਵਿਦ ਅਦਰਸ ਅਪਰਚੁਨਿਟੀ ਇਟ ਇਜ਼ ਵੈਰੀ ਈਜ਼ੀ ਯੂ ਆਰ ਨਾਟ ਲਾਈਕ ਅ ਫਿਲਿੰਗ ਅ ਯੂਅਰ ਗਰਾਜ ਵਿਦ ਪ੍ਰੋਡਕਟ ਯੂ ਆਰ ਨਾਟ ਡੂਇੰਗ ਐਨੀਥਿੰਗ ਐਸ ਸੂਨ ਐਜ ਯੂ ਓਪਨ ਯੂਅਰ ਐਪ ਦੇ ਗਿਵ ਯੂ ਅ ਐਪ ਐਂਡ ਵੈਬਸਾਈਟ ਯੂ ਜਸਟ ਲਾਈਕ ਅ ਬ੍ਰਿੰਗਿੰਗ ਅ ਟ੍ਰੈਫਿਕ ਔਨ ਦੀਸ ਟੂ ਐਪਸ ਇਫ ਯੂ ਆਰ ਨਾਟ ਡੂਇੰਗ then we are not going to be see success in ourselves if apan je apna kam ni roz di roz kar raha hai fir very hard hega success hon layi fir ode to baad assi ki sochde hage mainu lagda hai ke je tuhanda koi question hoga we will discuss in the end to do anything effectively in a life you need to set up your goals eh main ni kehndi sanu assi je padhde ha kithe sanu apne aap te eh applicable karne pehne ha yourself based on your present capabilities ਜੇ ਹੁਣ ਅਸੀਂ ਕਹੀਏ ਕਿ ਬਲਵਿੰਦਰ 3 ਮਹੀਨਿਆਂ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਬਣ ਗਿਆ ਕਿ ਜਿੰਨੇ ਬੰਦਿਆਂ ਨੂੰ ਅਸੀਂ ਟੀਮ ਦੇ ਵਿੱਚ ਲਿਆ ਰਹੇ ਹਾਂ ਸਾਰਿਆਂ ਨੇ 3 ਮਹੀਨੇ 'ਚ 2 ਮਹੀਨੇ 'ਚ ਪ੍ਰੈਜ਼ੀਡੈਂਸ਼ੀਅਲ ਬਣ ਜਾਣਾ ਇਟਸ ਨਾਟ ਪੋਸੀਬਲ ਜੇ ਹੁਣ ਅਸੀਂ ਕਹੀਏ ਉਹਦੇ ਵਿੱਚ ਤੁਹਾਡੀ ਹੋ ਸਕਦਾ ਕੈਪੇਬਿਲਿਟੀਜ਼ ਹੈਗੀਆਂ ਆ ਜਾਂ ਤੁਹਾਡੇ ਕੰਟੈਕਟਸ ਇੰਨੇ ਹੈਗੇ ਆ ਕਿ ਵੀ ਕੈਨ ਕਨਵਰਟ ਲਾਈਕ ਹਾਊ ਮੈਨੀ ਪੀਪਲ ਐਂਡ ਵੀ ਕੈਨ ਰੀਚ ਦੇਅਰ ਜੇ ਫਿਰ ਉਹਦੇ ਤੋਂ ਬਾਅਦ ਹੈਗਾ ਯੂ ਨੀਡ ਟੂ ਕੀਪ ਸਰਟਨ ਟਾਰਗੇਟਸ ਇਨ ਮਾਈਂਡ ਐਂਡ ਕੰਸਿਡਰ ਸਮ ਨੈਸੈਸਰੀ ਸਟੈਪਸ ਟੂ ਬੀ ਟੇਕਨ ਟੂਵਰਡਸ ਅਚੀਵਿੰਗ ਦੈਮ ਜਦੋਂ ਅਸੀਂ ਇਸ ਚੀਜ਼ ਨੂੰ ਆਪਣੇ ਮਾਈਂਡ ਸੈੱਟ ਕਰ ਲਾਂਗੇ ਫਿਰ ਉਹਨੂੰ ਕੰਸਿਡਰ ਕਰਦੇ ਹਾਂ ਕਿ ਇਹ ਕੰਮ ਕਰਨ ਲਈ ਮੈਨੂੰ ਕੀ ਚਾਹੀਦਾ ਆ ਅਤੇ ਮੈਂ ਕਿਵੇਂ ਪਹੁੰਚਣਾ ਆ ਅਤੇ ਫਿਰ ਹੋ ਸਕਦਾ ਕਿ ਪਹੁੰਚ ਵੀ ਸਕਦੇ ਹਾਂ ਇਸ ਕਰਕੇ ਸਮਾਰਟ ਗੋਲਸ ਆ ਜਿਹੜੇ ਉਹ ਸੈੱਟ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੈਗੇ ਆ ਅਤੇ ਮੇਰੀ ਲਾਸਟ ਸਲਾਈਡ ਹੈਗੀ ਆ push yourself because no one else is going to do it for you this is my always mere maan de vich rehnda ki jo vi main karna ya mainu kise ne push nahi karna meri family ne nahi karna je hun assi kai vaari apa family ch vi gal karde apa kehne I am okay right we are okay but okay is a one thing but we don't want to be die broke right apan ode layi kam karna pehna
ਫਿਰ ਮੇਰੀ ਉਹਦੇ ਤੋਂ ਬਾਅਦ ਮੈਂ ਸਾਈਡ ਤੇ ਹਮੇਸ਼ਾ ਇਦਾਂ ਸੋਚਦੀ ਹੁੰਦੀ ਆ, ਜਿੱਦਾਂ ਆਪਣੀ ਇੱਕ ਪੰਜਾਬੀ ਕਹਾਵਤ ਵੀ ਆ ਜਾਂ ਗੁਰੂ ਸਾਹਿਬ ਦਾ ਇਹ ਕਹਿਣਾ ਵੀ ਆ, ਦੁਨੀਆਂ ਦੇ ਵਿੱਚ ਰੱਖ ਫਰੀਦਾ ਕੁਝ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤੇ ਰੋਣ। ਅੱਜ ਦੀ ਜਿਹੜੀ ਆਪਣੀ ਇਹ ਮੀਟਿੰਗ ਆ, ਇਹ ਇੱਕ ਮੈਮੋਰੇਬਲ ਮੂਮੈਂਟ ਹੈਗੀ ਆ ਕਿ ਤੁਸੀਂ ਟਾਈਮ ਕੱਢਿਆ ਮੈਨੂੰ ਸੁਣਨ ਲਈ। ਬਲਵਿੰਦਰ ਜੀ ਨੇ ਮੇਰੇ 'ਚ ਇਹ ਕੈਪੇਬਿਲਿਟੀ ਸਮਝੀ ਕਿ ਮੈਂ ਇਹ ਕਰ ਸਕਦੀ ਹਾਂ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਲੈਟ ਮੀ ਸਟਾਪ ਸ਼ੇਅਰਿੰਗ ਸਕਰੀਨ, ਦੈਨ ਆਪਾਂ ਫਿਰ ਡਿਸਕਸ ਕਰਦੇ ਹਾਂ ਕਿ ਤੁਹਾਡੇ ਇਹਦੇ ਤੋਂ ਬਾਅਦ ਕੀ ਵਿਊਜ਼ ਹੈਗੇ ਆ, ਕੀ ਕੁਐਸਚਨਸ ਹੈਗੇ ਆ। ਐਨੀਬਡੀ ਕੈਨ ਰੇਸ ਦਾ ਹੈਂਡ, ਐਨੀਬਡੀ ਕੈਨ ਆਸਕ ਅ ਕੁਐਸਚਨ, ਔਰ ਐਨੀਬਡੀ ਕੈਨ ਸੁਜੈਸਟ ਮੀ ਦਿਸ ਇਜ਼ ਅ ਪੋਸੀਬਲ ਔਰ ਨਾਟ। I will give a good answer with my capability, whatever you are asking. ਤੇ ਤੁਸੀਂ ਮੈਨੂੰ ਦੱਸ ਸਕਦੇ ਆ ਕਿ ਜੋ ਜਿਹੜੀ ਆਪਾਂ ਇਹ ਪ੍ਰੈਜੈਂਟੇਸ਼ਨ ਕੀਤੀ ਆ, ਤੁਸੀਂ ਇਹਦੇ ਵਿੱਚ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਮਝਦੇ ਆ ਕਿ I will do it, or you are the opposite for this sides, ਜਿਹੜੇ ਸਾਡੇ ਸਮਾਰਟ ਗੋਲਸ ਆ ਜਦੋਂ ਵੀ ਅਸੀਂ ਕਰਦੇ ਹਾਂ। ਜੇ ਮੇਰੇ ਜਦੋਂ ਵੀ ਆਪਾਂ ਆਪਣੀ ਟੀਮ ਨੂੰ ਜੁਆਇਨ ਕਰਾਉਂਦੇ ਆ, ਮੇਰੀ ਫਸਟ ਇੱਕ ਹੈਗੀ ਆ, Ford Life is a very, very deep deserve like a company, main jo sochdi ha. As a mother, very balanced, I can say. Jo bhi oh karde ha, they are doing from their heart. I met personally Bianca. I see David. I see David's mama. I see like his son. I have a couple pictures on my Facebook with her children. What I feel, that person's soul, ਇਸ ਲਾਈਕ ਆਪਾਂ ਉਹਦਾ ਦੇਣ ਨਹੀਂ ਦੇ ਸਕਦੇ ਕਿ ਉਹ ਬੰਦਾ ਜਿੰਨਾ ਸਾਡੇ ਲਈ ਕਰ ਤੇ ਦੇ ਰਿਹਾ ਆ। ਜਦੋਂ ਉਹਦੀ ਮਦਰ ਸਟੇਜ ਤੇ ਆਈ ਸੀ, ਜਦੋਂ ਮੈਂ ਫਸਟ ਕਨਵੈਨਸ਼ਨ ਤੇ ਗਈ ਸੀ, ਸਿੰਸ ਦੈਟ ਡੇ ਆਈ ਐਮ ਸੇਇੰਗ ਲਾਈਕ ਡਜ਼ਨਟ ਮੈਟਰ, ਮੈਨੂੰ 20 ਸਾਲ ਲੱਗ ਜਾਣ ਜੇ ਮੈਂ ਜੀਂਦੀ ਹਾਂ ਤੇ ਮੇਰੇ ਕੋਲ ਮੈਂ ਫੋਰ ਲਾਈਫ ਨਹੀਂ ਛੱਡਾਂਗੀ। ਉਹਦੇ ਬਹੁਤ ਸਾਰੇ ਰੀਜ਼ਨ, ਲਾਈਕ ਮੈਂ ਜਦੋਂ ਸਟਾਰਟ ਕੀਤਾ ਮੈਨੂੰ ਟੈਸਟੀਮੋਨੀਅਲ ਮੇਰੀ ਫੈਮਿਲੀ ਦੇ ਵਿੱਚ ਮਿਲੇ, ਉਹਦੇ ਤੋਂ ਬਾਅਦ ਜੋ ਵੀ ਮੈਂ ਬਾਹਰਲੀਆਂ ਨੈਟਵਰਕਿੰਗ ਮਾਰਕੀਟਿੰਗ ਨੂੰ ਦੇਖਦੀ ਹਾਂ ਤੇ ਉਹਦੇ ਅਕੋਰਡਿੰਗ ਜੋ ਇਹਨਾਂ ਦੀ ਜਿਹੜੀ ਵੀ ਕੰਪਨਸੇਸ਼ਨ ਪਲਾਨ ਹੈ, ਵੈਰੀ ਵੈਲ। ਜਦੋਂ ਤੋਂ ਹੁਣ ਇਹਨਾਂ ਨੇ 2016 ਤੋਂ ਜਿਹੜੇ ਆ ਟੂਲਸ ਸੈੱਟ ਕੀਤੇ ਆ, ਨੋ ਅਦਰ ਕੰਪਨੀ ਗਿਵ ਯੂ ਆ ਵੈਬਸਾਈਟ, ਨੋ ਅਦਰ ਕੰਪਨੀ ਗਿਵ ਯੂ ਆ ਐਪ, ਨੋ ਅਦਰ ਕੰਪਨੀ ਗਿਵ ਯੂ ਰੈਡੀਮੇਡ ਸਟੱਫ। ਹਾਉ ਨਾਓ ਤੁਸੀਂ ਜੇ ਫੋਰ ਲਾਈਫ ਰਿਸਰਚ ਯੂ ਐਸ ਏ ਪੇਜ ਫੇਸਬੁੱਕ ਤੇ ਫੋਲੋ ਕਰਦੇ ਆ, ਥਿੰਕ ਅਬਾਊਟ, ਦੇ ਆਰ ਦਾ ਵਨ ਹੂ ਪੋਸਟਿੰਗ ਦਾ ਪੋਸਟ। ਆਪਾਂ ਜਦੋਂ ਵੀ ਸ਼ੇਅਰ ਕਰਦੇ ਹੋ, ਪੋਸਟ ਤੁਹਾਡਾ ਬਣ ਜਾਂਦਾ। ਤੁਸੀਂ ਜੇ ਕਿਸੇ ਵੀ ਪ੍ਰੋਫੈਸ਼ਨ ਚ ਹੈਗੇ ਆ, ਥਿੰਕ ਅਬਾਊਟ, ਵੀ ਆਰ ਡੂਇੰਗ ਦੈਟ ਮਚ? ਆਈ ਡੋਂਟ ਥਿੰਕ ਸੋ। ਲਾਈਕ ਈਵਨ ਕਿ ਮੈਂ ਟੀਚਿੰਗ ਪ੍ਰੋਫੈਸ਼ਨ ਜਾਂ ਤੁਹਾਡੇ ਕੰਮਾਂ ਦੇ ਪ੍ਰੋਫੈਸ਼ਨ ਚ ਵੀ ਲਾ ਲਓ, ਅਸੀਂ ਇੱਕ ਜਨਰਲ ਲੈਵਲ ਤੋਂ ਲੈ ਕੇ ਉਹਦੇ ਤੋਂ ਬਾਅਦ ਸੁਪਰਵਾਈਜ਼ਰ ਅਪ ਜਾਂਦੇ ਹਾਂ। ਹਰ ਟੀਮ ਦੇ ਵਿੱਚ ਪੈਰਾਮਿਡ ਆਉਂਦਾ ਆ, ਫੈਮਿਲੀ ਦੇ ਵਿੱਚ ਵੀ ਆਉਂਦਾ ਆ। ਤੁਸੀਂ ਕਦੇ ਸੋਚਿਆ, ਇੱਦਾਂ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਇਹ ਗੱਲ ਰਹਿੰਦੀ ਆ ਕਿ ਇਹ ਪੈਰਾਮਿਡ ਆ, ਇਹ ਨੈਟਵਰਕਿੰਗ ਆ, ਇਟਸ ਨੋਟ ਗੋਨਾ ਵਰਕ, ਫਾਈਂਡ ਅ ਜੋਬ। ਮੈਂ ਤੁਹਾਨੂੰ ਕਹਾਂਗੀ, ਜੇ ਤੁਹਾਡੇ ਕੋਲ ਅੱਜ ਮੇਰਾ ਲੈਵਲ ਵੀ ਲਾ ਲਓ, ਆਈ ਐਮ ਨੋਟ ਮੇਕਿੰਗ $5,000 ਔਰ $10,000 ਜੈਟ, ਬਟ ਆਈ ਕੈਨ, ਯੈਸ। ਜੇ ਹੁਣ ਮੈਂ ਕਹਾਂ ਮੇਰੀ ਅੱਜ ਜੇ 15-18 ਸਾਲ ਦੀ ਜਿਹੜੀ ਜੋਬ ਆ, ਮੈਂ ਅੱਜ ਉਹ ਆਪਣੇ ਬੱਚੇ ਨੂੰ ਕਿਸੇ ਨੂੰ ਕਹਾਂ ਕਿ ਮੇਰਾ ਕੰਮ ਕਰ ਦੇ, ਦੇ ਵਿਲ ਡੂ ਇਟ? ਨੋ। ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਆ, ਇਹਨਾਂ ਨੂੰ ਲੈ ਕੇ, ਇਸ ਕਰਕੇ ਮੈਂ ਨੈਟਵਰਕਿੰਗ ਕਰਦੀ ਹਾਂ, ਇਸ ਕਰਕੇ ਮੇਰਾ ਇੱਕ ਮਿਸ਼ਨ ਹੈਗਾ ਆ ਕਿ ਮੈਂ ਜੋ ਵੀ ਕਰ ਰਹੀ ਹਾਂ, ਵਨ ਡੇ ਦੇ ਵਿਲ ਗੈਟ ਪੇਡ। ਪਰ ਜੇ ਤੁਹਾਡਾ ਹੋ ਸਕਦਾ ਕਿ ਸਾਡੇ ਨਾਲੋਂ ਡਿਫਰੈਂਟ ਹੋਊਗਾ ਜਾਂ ਕੋਈ ਨਹੀਂ ਵੀ ਹੋਊਗਾ, ਤੇ ਤੁਸੀਂ ਇਹਨੂੰ ਜੇ ਆਪਾਂ ਕਰਨਾ ਚਾਹੀਏ ਤੇ ਅਸੀਂ ਕਰ ਸਕਦੇ ਹਾਂ। ਬਲਵਿੰਦਰ ਕੁਮਾਰ ਜੀ ਪੁੱਛਦੇ ਆ, ਹਿੰਦੀ ਔਰ ਪੰਜਾਬੀ ਯੂਜ਼ ਕਰ ਰਹੇ? ਇਹ ਪੰਜਾਬੀ ਲੈਂਗੁਏਜ ਹੈਗੀ ਹੈ, ਮੈਨੂੰ ਹਿੰਦੀ ਸਮਝ ਆ ਜਾਂਦੀ ਪਰ ਮੈਂ ਬੋਲ ਨਹੀਂ ਪਾਉਂਦੀ ਜ਼ਿਆਦਾ। ਤੁਹਾਡਾ ਕਿਸੇ ਦਾ ਵੀ ਕੋਈ ਕੁਐਸਚਨ ਹੋਵੇ, ਲੈਟਸ ਟਾਕ ਲਾਈਕ ਇਨਵੋਲਵ ਯੂ ਗਾਈਸ। ਬਲਵਿੰਦਰ, ਜੇ ਮੈਂ ਤੁਹਾਨੂੰ ਪੁੱਛਣਾ ਚਾਹਵਾਂ, ਜਦੋਂ ਤੁਸੀਂ ਪ੍ਰੈਜ਼ੀਡੈਂਸ਼ੀਅਲ ਡਾਇਮੰਡ ਬਣੇ ਹੋਏ ਹੈਗੇ ਆ, ਤੁਹਾਨੂੰ ਪ੍ਰੈਜ਼ੀਡੈਂਸ਼ੀਅਲ ਡਾਇਮੰਡ ਬਣਨ ਨੂੰ ਕਿੰਨੇ ਬੰਦੇ ਚਾਹੀਦੇ ਤੇ ਕਿੰਨੀ ਪੁਆਇੰਟਸ ਚਾਹੀਦੇ ਸੀ? ਜੀ, ਸਭ ਤੋਂ ਪਹਿਲਾਂ ਅਗਰ ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰਾਂ, ਜਦ ਮੈਂ ਫਸਟ ਟਾਈਮ ਫੋਰ ਲਾਈਫ ਕੀਤੀ, ਕਿਉਂਕਿ ਮੇ ਬੀ ਅਸੀਂ ਉਦੋਂ ਦੇ ਜਾਣਦੇ ਹਾਂ ਜਦੋਂ ਇੱਕ ਵਾਰੀ ਮੈਂ ਫੋਰ ਲਾਈਫ ਕਰਕੇ ਛੱਡ ਚੁੱਕਾ, ਐਂਡ ਉਦੋਂ ਖੁਦ ਆਪਣੇ ਆਪ ਤੇ ਬਿਲੀਵ ਹੀ ਨਹੀਂ ਸੀ। ਉਦੋਂ ਅਸੀਂ ਇਹੋ ਹੀ ਦੇਖਦੇ ਸੀ ਕਿ ਜੋ ਸਾਡੀ ਅਪਲਾਈਨ ਹੈ, ਚੰਦਰਾ ਸਰ ਹੈ ਜਾਂ ਸੰਦੀਪ ਸਰ ਸੀ ਉਸ ਟਾਈਮ ਸਾਡੀ ਅਪਲਾਈਨ, ਸਾਨੂੰ ਲੱਗਦਾ ਸੀ ਕਿ ਇਹ ਲੋਕ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਸਕਦੇ ਆ, ਸ਼ਾਇਦ ਇਹਨਾਂ ਕੋਲ ਜ਼ਿਆਦਾ ਨੈਟਵਰਕ ਹੈ ਜਾਂ ਇਹਨਾਂ ਕੋਲ ਜ਼ਿਆਦਾ ਐਕਸਪੀਰੀਅੰਸ ਹੈ। ਤੋ ਆਪਣੇ ਆਪ ਚੈਲੰਜ ਹੁੰਦਾ ਸੀ, ਐਂਡ ਆਪਾਂ ਹਮੇਸ਼ਾ ਲਾਈਕ ਫੋਰ ਲਾਈਫ ਤੇ ਕਰ ਰਹੇ ਸੀ, ਬਟ ਵਿਜ਼ਨ ਵੀ ਕਲੀਅਰ ਨਹੀਂ ਸੀ ਔਰ ਉੱਤੇ ਫੇਥ ਵੀ ਨਹੀਂ ਸੀ। ਸੋ ਥੋੜੀ ਦੇਰ ਕੀਤੀ, ਛੱਡਤੀ, ਐਂਡ ਲਾਸਟ ਟਾਈਮ
जब मैं हूं दोबारा फोर लाइफ च आया फिर उदो भी विजन क्लियर करके नहीं आया, जस्ट किसी दे कहन ते बहुत ज्यादा फोर्स किया किसी ने, देन मैं फोर लाइफ च आया और 6 महीने तक मैं एहो ही लगता रहा कि यह मेरे बस का काम नहीं है। मैं रिटेल च माहिर हाँ, जो भी मैं अदर कंपनी के प्रोडक्ट सेल कर रहा हाँ इट इज गुड और मैं ज्यादा इनकम दे रहा है, कभी कोशिश की नहीं और कभी बिलीव होया नहीं। बट लास्ट ईयर कुछ सिचुएशंस ऐसा दिया बनिया कि मेरी मजबूरी बन गई फोर लाइफ में देखना, एंड मैं जब देखा कि जिस पर्सन ने मैं कराया विद इन 5-6 मंथ तो बाद ही उदा चेक काफी ग्रो कर गया और मैनू जब उन्हें ज्वाइन कराया उस तो 1 मंथ पहले ही उन्हें साइन अप किया खुद भी, देन थोड़ा डेडिकेशन नाल काम किया और फोर लाइफ नो शुरू किया। अगर मैं लेवल्स की गल करा एज ए पीडी तो तुम कोई बहुत ज्यादा ओवरकम नहीं करना पैंता, अगर तुसी पीडी बनते हो इनू मेंटेन रखते हो तो तुहाडा चेक कभी भी 1 लाख तो नीचे नहीं जाता, क्योंकि अज मैं इंजॉय कर रहा पीडी नू सो मैं प्राउडली कह सकता और इनू मेंटेन करना या इनू लाइक लेवल नू ब्रेक करना ज्यादा मुश्किल नहीं है, सिर्फ ताडी टीम अगर 50-60% दी भी हो जाती है तो तुसी बड़े आराम दे नाल इनू ब्रेक कर सकते हो और डायरेक्ट जेडे तुहानू बहुत ज्यादा नहीं चाहिए, सिर्फ ये जिम्मे लाइक कंपनी का कह रही है कि 8 डायरेक्ट मिनिमम होने चाहिए है, बट अगर तुसी पीडी करना वधिया तरीके मेंटेन भी करना तो मेरा यह मानना कि कम से कम तुसी 12-15 एनरोलमेंट करो डायरेक्ट एंड दैन कम से कम 3-4 डायमेंड अपनी डाउन दे विच ब्रेक करवा के दैन तुसी पीडी करोगे तो कभी भी तुहाडा इदां नहीं जाएगा कि मेंटेन नहीं होता पीडी तुहाडा। बट जो मैं तुहाडे कोल सिखिया हुण तक लास्ट भी साडी कन्वर्सेशन होई उस तो पहला भी होंदी रहिंदी एक चीज मैं खुद भी फील कीती जिवें तुसी हमेशा कहिंदे हो कंपनी नूं जिहड़े शुरू करन वाले बंदे बहुत वधिया एंड कंपनी बहुत लॉयल है और उन्हां दी लॉयल्टी मैं देखी क्योंकि मैं लास्ट जदों ग्रेट एस्केप दा टूर मेरा ब्रेक होया पीडी करके और उन्हूं 2 वारी ब्रेक कीता दोबारा सो लॉकडाउन होया और मैनू मेल आई कंपनी वालों की इदां तुहाडा उह टूर सी बट किसी वजह करके असीं नहीं उन्हूं कैरी ऑन कर पा रहे क्योंकि सिचुएशन नहीं है तो आपां तुहानूं $3500 ट्रांसफर कर रहे मैं और मैनू इन्ना पता कि असीं अदर कंपनी दे विच बिलकुल भी एक्सपैक्ट कर ही नहीं सकते क्योंकि मैं भी बहुत सारी MLM कीती है 12 साल मैनू और नैटवर्किंग च मैं सुनिया और फील भी किया कि सिर्फ 3-4 साल लगते अगर तुसी अच्छे तरीके नाल काम करते हो तो 3-4 साल दे विच तुसी ओ मकाम हासिल कर सकते हो जेड़ा तुसी उम्मीद कर रहे हो अज सोच रहे हो, बट 12 साल मैं गवाते इधर उधर शॉर्टकट लभन च कि मैनू जल्दी इनकम जनरेट हो जाए मेरी इधर उधर, सो 12 साल लग गए मैनू इधर उधर अगर मैं ओ ही एक फोकस सही करके शायद कितना होता था जी तुसी yes. लास्ट वीक भी थोड़े ना मेरी यही गल हुंदी सी कि जिन्नी देर साड़ी विजन क्लियर नहीं हुंदी लाइक मोस्ट ऑफ द टाइम जिद्दां हुण असीं सारे मैं भी उन्हां दे विच आ सकदी आ कि असीं कहंदे आ कि मेरा हजे तक उत्थे लेवल नहीं पहुंचा कंपनी आ कहंदी आ, बट ओदे विच हमेशा ही तुसीं एनालाइज करो टीचर ने लैसन देना सारे बच्चियां नूं 25 बच्चियां नूं सेम एक दो ही क्यों टॉप करदे आ बिकॉज जिन्ह ने हार्ड वर्क करना विजन क्लीयर होगी दे विल गो ऑन अ टॉप, जे असी जिदा इधर उधर भजते रहेंगे जे सब तो बेस्ट जी मेरी एक एडवाइस हैगी मैं कहांगी कि डुप्लीकेशन जदों डे वन तो तुसी कंपनी होवे जा कोई काम हैगा उहदे विच जदों डुप्लीकेशन सीख लैंदे ना उन्हां दे फुट स्टैप फॉलो करदे आ यू नैवर गैट फेल, बट मोस्ट ऑफ द टाइम इको ही फेलियर हैगा आ कि जदों असी अपनियां चीज़ां आप इनवेंट करते हैं फोर लाइफ जां ला लो कोई भी कंपनी ला लो जां तुहाडा अपना कोई अपना बिजनेस ला लो जिहड़ा तुहाडा मिशन आ जे तुहाडे वर्कर उहनूं फॉलो नहीं करनगे ते तुसी कदे सक्सैस नहीं हो सकते। जे हुण फोर लाइफ की आपां गल कर रहे हैं क्योंकि असी सारे फोर लाइफ दे हैगे आ एक सिंपल कॉन्सेप्ट है कि तुसीं छोटी जी अमाउंट 2 बॉटल्स नूं लैके चलो तुसीं 2 बॉटल्स इनवेस्ट कर रहे हैं तुसीं अपने आप से इनवेस्ट करोगे तुहाडा अंदरूनी जिहड़ा लैवल आ जे मैं 6 साल दे विच नहीं उहनूं छड सकी तुहाडी तुहानूं अपने आप होल्ड करके रखेगी
ਸੈਕੰਡ ਥਿੰਗ ਜਿੱਦਾਂ ਜਿਹੜੇ ਫੋਰ ਲਾਈਫ ਦੀ ਅਕੈਡਮੀ ਫੋਰ ਲਾਈਫ ਕਨੈਕਟ ਐਪ ਹੈਗੀ ਆ ਤੁਸੀਂ ਸਾਰੇ ਜਾਣੇ ਹੁਣ ਆਈ ਡੋਂਟ ਨੋ ਹਾਊ ਲੌਂਗ ਯੂ ਆਰ ਇਨ ਅ ਬਿਜ਼ਨਸ ਐਨੀਬਾਡੀ ਕੈਨ ਟੈਲ ਮੀ ਯੂ ਡਿਡ ਅਕੈਡਮੀ ਥਿੰਗ ਫਰੋਮ ਦ ਫੋਰ ਲਾਈਫ ਐਪ ਇਫ ਯੂ ਡਿਡਨਟ ਆਈ ਵਿਲ ਹਾਈਲੀ ਰਿਕਮੈਂਡਡ ਯੂ ਡੂ ਇਟ ਕਿ ਉਹਨੂੰ ਕਰਨਾ ਬਹੁਤ ਜ਼ਰੂਰੀ ਆ ਕਿਉਂਕਿ ਉਹਦੇ ਤੋਂ ਬਾਅਦ ਜਿਹੜੇ ਉਹਦੇ ਨਵਾਂ ਡੁਪਲੀਕੇਸ਼ਨ ਸਟੈਪ ਹੈਗੇ ਆ ਜਦੋਂ ਅਸੀਂ ਉਹਨੂੰ ਫੋਲੋ ਕਰਾਂਗੇ ਜੇ ਹੁਣ ਐਜ਼ ਆ ਲੀਡਰ ਵੀ ਮੈਂ ਤੁਹਾਨੂੰ ਦੱਸਣਾ ਹੋਵੇ ਕਿ ਜਿੰਨੀ ਦੇਰ ਸਾਨੂੰ ਆਪਣਾ ਹੀ ਨਹੀਂ ਪਤਾ ਕਿ ਵਾਏ ਜਿੱਦਾਂ ਹੁਣ ਲਾਸਟ ਵੀਕ ਮੇਰੀ ਬਲਵਿੰਦਰ ਨਾਲ ਗੱਲ ਹੁੰਦੀ ਸੀ ਕਹਿੰਦਾ ਮੈਡਮ ਬੜਾ ਹਾਰਡ ਲੱਗਦਾ ਆ ਟੀਮ ਇੱਦਾਂ ਹੋ ਗਈ ਇੱਦਾਂ ਹੋ ਗਈ ਟੀਮ ਤੁਸੀਂ ਸੋਚੋ ਤੁਸੀਂ ਇਕੱਲੇ ਆਏ ਆ ਇਕੱਲਿਆਂ ਨੇ ਚਲੇ ਜਾਣਾ ਤੁਹਾਡਾ ਜੇ ਮੋਟੀਵੇਟਿਵ ਜਿਹੜਾ ਪੋਟੈਂਸ਼ੀਅਲ ਹੈਗੀ ਆ ਜੇ ਉਹਨੂੰ ਸਟਿੱਕ ਰੱਖੋਗੇ ਤੇ ਤੁਹਾਡੇ ਨਾਲ ਹੋਰ ਲੋਕ ਜੁੜਨਗੇ ਜੇ ਤੁਸੀਂ ਖੁਦ ਹੀ ਨਹੀਂ ਉਸ ਚੀਜ਼ ਤੇ ਪੂਰੇ ਉੱਤਰ ਹੈ ਤੁਸੀਂ ਕਿਸੇ ਨੂੰ ਕਿੱਦਾਂ ਜੋੜੋਗੇ ਨਾਲ ਕਦੇ ਨਹੀਂ ਜੋੜ ਸਕਦਾ ਕਿਸੇ ਦਾ ਕੋਈ ਹੋਰ ਕੁਐਸਚਨ ਹੋਵੇ ਜਾਂ ਕੋਈ ਸੁਝਾਅ ਹੋਵੇ ਤੁਹਾਨੂੰ ਦੇਣਾ ਚਾਹੁੰਦੇ ਜਾਂ ਤੁਸੀਂ ਇਸ ਚੀਜ਼ ਬਾਰੇ ਕੁਝ ਸਿੱਖਣਾ ਚਾਹੁੰਦੇ ਹੋਵੋ ਹੋਰ ਅੱਗੇ ਵਧਣਾ ਚਾਹੁੰਦੇ ਹੋ ਤੁਸੀਂ ਓਪਨਲੀ ਸਾਡੇ ਨਾਲ ਗੱਲ ਕਰ ਸਕਦੇ ਹਾਂ ਜਾਂ ਅਸੀਂ ਵੀ ਜਿੱਦਾਂ ਤੁਹਾਡੇ ਵਾਂਗੂ ਹੀ ਹੈਗੇ ਹਾਂ ਅਸੀਂ ਵੀ ਕੰਮ ਸਿੱਖ ਰਹੇ ਹਾਂ ਪਰ ਇਹਦੇ ਇਹਨਾਂ ਦੇ ਜਦੋਂ ਅਸੀਂ ਕੰਪਨੀ ਨੂੰ ਆਪਣੀ ਨੂੰ ਕਿਸੇ ਨੂੰ ਵੀ ਕਿਸੇ ਵੀ ਕੰਮ ਨੂੰ ਜ਼ਰੂਰੀ ਨਹੀਂ ਫੋਰ ਲਾਈਫ ਨੂੰ ਕਿਸੇ ਵੀ ਕੰਪਨੀ ਨੂੰ ਤੁਸੀਂ ਜਿੰਨੀ ਦੇਰ ਉਹਦੇ ਵਿੱਚ ਖੁਦ ਬਿਲੀਵ ਨਹੀਂ ਕਰਦੇ ਤੇ ਤੁਹਾਡੀ ਜਿਹੜੀ ਫੁਲਫਿਲ ਹੋਣਾ ਉਹ ਬਹੁਤ ਹਾਰਡ ਹੈਗਾ ਆ ਇਸ ਕਰਕੇ ਪਹਿਲਾਂ ਤਾਂ ਬਿਲੀਵ ਕਰਨਾ ਬਹੁਤ ਜ਼ਰੂਰੀ ਆ ਸੈਕਿੰਡ ਥਿੰਗ ਤੁਸੀਂ ਇਹ ਦੇਖੋ ਕਿ ਇਹ ਇੱਕੋ ਇੱਕ ਕੰਪਨੀ ਹੈਗੀ ਆ ਜਿਹੜੀ ਅਮੈਰੀਕਨ PDF ਦੇ ਵਿੱਚ ਹੈਗੀ ਆ ਜੋ ਵੀ ਹੈਗਾ ਆ ਡਾਕਟਰਸ ਨੈਚੁਰਲ ਸਪਲੀਮੈਂਟ ਦਿੰਦੇ ਇੱਕੋ ਇੱਕ ਕੰਪਨੀ ਹੈਗੀ ਆ ਜਿਨ੍ਹਾਂ ਦੇ ਸਾਰੇ ਪ੍ਰੋਡਕਟ ਉਹਦੇ ਵਿੱਚ ਹੈਗੇ ਆ ਸੈਕਿੰਡ ਇੱਕੋ ਇੱਕ ਕੰਪਨੀ ਹੈਗੀ ਆ ਪਹਿਲੇ ਆਰਡਰ ਦਾ ਕਿਸੇ ਨੂੰ ਵੀ ਤੁਸੀਂ ਜੁਆਇਨ ਕਰਾਉਂਦੇ ਉਹਦਾ 25% ਦੇ ਰਹੀ ਆ ਤੁਹਾਡੇ ਵੋਲੀਅਮ ਤੋਂ ਬਾਅਦ 25% ਦੇ ਰਹੀ ਆ ਸੈਕਿੰਡ ਲੈਵਲ ਤੇ 25% ਦੇ ਰਹੀ ਆ ਇਹਦੇ ਵਿੱਚ ਉਹਨਾਂ ਨੇ ਇਹ ਨਹੀਂ ਕਿਹਾ ਵੀ ਤੁਸੀਂ 10 ਬੰਦੇ ਲਿਆਓਗੇ ਤੇ ਤਾਂ ਹੀ ਤੁਹਾਨੂੰ ਕੁਝ ਦੇਣਾ ਉਹ ਜਿਹੜਾ ਮਾਡਲ ਆ ਵੈਰੀ ਸਿੰਪਲ ਫਸਟ ਹਾਈਲੀ ਰਿਕਮੈਂਡ ਸਾਨੂੰ ਪ੍ਰੋਡਕਟ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਆ ਸੈਕਿੰਡ ਥਿੰਗ ਅਸੀਂ ਜਿੱਦਾਂ ਹੁਣ ਤੁਸੀਂ ਕੋਈ ਵੀ ਬੰਦਾ ਹੈਗਾ ਆ ਜਿੱਦਾਂ ਇੱਕ ਇਕੱਲਾ ਹੁੰਦਾ ਤੇ 2-11 ਜਦੋਂ ਅਸੀਂ 2 ਜਾਣੇ ਗੱਲ ਕਰਦੇ ਹਾਂ ਜਾਂ ਉਸ ਚੀਜ਼ ਨੂੰ ਟੁਗੈਦਰ ਰੱਖਾਂਗੇ ਫੋਰ ਲਾਈਫ ਦਾ ਕਨਸੈਪਟ ਹੈਗਾ ਟੁਗੈਦਰ ਬਿਲਡਿੰਗ ਪੀਪਲ ਡਜ਼ਨਟ ਮੈਟਰ ਤੁਸੀਂ ਸਾਰੇ ਮੇਰੇ ਅਪੋਜਿਟ ਲਾਈਨ ਦੇ ਜਾਂ ਦੂਸਰੀ ਲਾਈਨ ਦੇ ਵਿੱਚ ਪੀਪਲ ਹੈਗੇ ਆ ਬਟ ਵੀ ਆਰ ਆਲ ਫੋਰ ਲਾਈਫ ਫੈਮਿਲੀ ਜਦੋਂ ਅਸੀਂ ਇਸ ਚੀਜ਼ਾਂ ਨੂੰ ਅੱਗੇ ਲੈ ਕੇ ਨਾਲ ਲੈ ਕੇ ਚੱਲਾਂਗੇ ਕਿ ਜਦੋਂ ਅਸੀਂ ਪ੍ਰੈਜ਼ੀਡੈਂਸ਼ੀਅਲ ਤੇ ਪਹੁੰਚਦੇ ਹਾਂ ਜਾਂ ਇੰਟਰਨੈਸ਼ਨਲ ਪਹੁੰਚਦੇ ਹਾਂ ਕੰਪਨੀ ਸਾਰਿਆਂ ਨੂੰ ਉਹਦੀ ਪਰਸੈਂਟੇਜ ਦਿੰਦੀ ਆ ਜਿੰਨਾ ਅਸੀਂ ਗਲੋਬਲੀ ਗਰੋ ਕਰਦੇ ਹਾਂ ਕੋਈ ਕੰਪਨੀ ਨਹੀਂ ਤੁਸੀਂ ਸਾਰਿਆਂ ਨੇ ਸਾਰੇ 30-40 ਦੀ ਰੇਂਜ ਦੇ ਵਿੱਚ ਏਜ ਦੇ ਵਿੱਚ ਹੈਗੇ ਆ ਤੁਸੀਂ ਕਿਸੇ ਕੰਪਨੀ ਨਾਲ ਵੀ ਕੰਮ ਕੀਤਾ ਅੱਜ ਤਾਈਂ ਤੇ ਤੁਸੀਂ ਦੇਖ ਲਓ ਇੱਕ ਤੁਹਾਡਾ ਸਿਰਫ ਫਾਦਰ ਸੀ ਤੁਹਾਡੀ ਜਿਹੜੀ ਫੈਮਿਲੀ ਦੀ ਫਾਊਂਡੇਸ਼ਨ ਸੀ ਉਹ 'ਚੋਂ ਤੁਹਾਨੂੰ ਇੱਕ ਕਮਰਾ ਜਾਂ ਘਰ ਮਿਲ ਜਾਂਦਾ ਸੀ ਜਾਂ ਜੇ ਤੁਹਾਡੀ ਕੋਈ ਪ੍ਰੋਪਰਟੀ ਹੈਗੀ ਉਹ 'ਚੋਂ ਪ੍ਰੋਪਰਟੀ ਮਿਲ ਜਾਂਦੀ ਸੀ ਇੱਕ ਸਿਰਫ ਫੋਰ ਲਾਈਫ ਕੰਪਨੀ ਹੈਗੀ ਆ ਕਿ ਜਿਹੜਾ ਕੰਪਨੀ ਦਾ ਪਾਵਰ ਪੂਲ ਚੇਅਰ ਕਰਦੀ ਆ ਅਦਰਵਾਈਜ਼ ਹੰਡਰਡਸ ਆਫ ਕੰਪਨੀਸ ਦਾ ਹੈਗੀਆਂ ਸੰਸਾਰ ਦੇ ਵਿੱਚ ਜਿਹੜੀਆਂ ਕਿ ਇਹ ਚੀਜ਼ਾਂ ਨਹੀਂ ਕਰਦੀਆਂ ਜੇ ਤੁਸੀਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਆਪਣੇ ਮਾਇੰਡ ਸੈਟ ਦੇ ਵਿੱਚ ਲੈ ਕੇ ਚੱਲੋਗੇ ਆਪਣਾ ਸਮਾਰਟ ਗੋਲ ਬਣਾਓਗੇ ਅੱਜ ਸਾਰਿਆਂ ਲਈ ਕਿ ਵੀਲ ਵਾਲਾ ਜਿਹੜਾ ਹੈਗਾ ਡਜ਼ਨਟ ਮੈਟਰ ਤੁਸੀਂ ਬਿਜ਼ਨਸ ਕਰੋ ਨਾ ਕਰੋ ਜਿੱਦਾਂ ਹੁਣ ਮੋਸਟਲੀ ਮੈਂ ਇਹ ਕਹਿੰਦੀ ਹਾਂ ਕਿ ਅਸੀਂ 1000 ਬੰਦੇ ਨੂੰ ਨਾਲ ਲਿਜਾਣ ਦੀ ਬਜਾਏ ਮੈਂ ਇੱਕ ਜਾਂ 5 ਬੰਦੇ ਸਾਨੂੰ ਕੰਪਨੀ ਚ ਮੇਨ ਚਾਹੀਦੇ ਆ ਜੇ ਮੈਂ ਕਹਾਂ ਅਪਰ ਲੈਵਲ ਤੇ ਪਲੈਟੀਨਮ ਤਾਈਂ ਮੈਨੂੰ 5 ਬੰਦੇ ਉਹ ਇਦਾਂ ਦੇ ਚਾਹੀਦੇ ਆ ਆਈ ਡੋਂਟ ਹੈਵ ਅ ਰਸ਼ ਉਦਾਂ ਦੇ ਚਾਹੀਦੇ ਕਿ ਜਿਹੜੇ ਜਿੱਦਾਂ ਦੀ ਮੇਰੀ ਵਿਜ਼ਨ ਆ ਆਨੈਸਟਲੀ ਕੰਮ ਕਰਨਾ ਟਾਈਮ ਫਰੀਡਮ ਚਾਹੀਦਾ ਮੇਰੇ ਨਾਲ ਲੱਗ ਕੇ ਚੱਲਣਾ ਮੈਨੂੰ ਉਹ ਬੰਦੇ ਚਾਹੀਦੇ ਆ ਆਈ ਡੋਂਟ ਤੁਸੀਂ ਉਹਦੇ ਨਾਲੋਂ 1000 ਬੰਦੇ ਨੂੰ ਜੇ ਹੁਣ ਮੈਂ ਤੁਹਾਨੂੰ ਜਿੰਨੇ ਵੀ ਬੰਦੇ ਤੁਸੀਂ ਟੀਮ ਤੇ ਹੈਗੇ ਮੈਂ ਤੁਹਾਨੂੰ ਕਹਾਂਗੀ ਮੇਰੇ ਨਾਲ ਫੋਰ ਲਾਈਫ ਜੁਆਇਨ ਕਰ ਲਓ ਤੇ ਮੈਂ ਤੁਹਾਨੂੰ ਨੈਕਸਟ ਮੰਥ ਡਾਇਮੰਡ ਬਣਾ ਦਾਂਗੀ ਆਈ ਡੋਂਟ ਡੂ ਦੈਟ ਆਈ ਕੈਂਟ ਜੇ ਮੈਂ ਇੱਦਾਂ ਕਰਦੀ ਰਹਾਂ ਜਾਂ ਹੁਣ ਮੈਂ ਤੁਹਾਨੂੰ ਕਹਾਂ ਕਿ ਮੈਂ ਤੁਸੀਂ ਮੇਰੇ ਨਾਲ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਆਹ ਗਿਫਟ ਫ੍ਰੀ ਦੇਵਾਂਗੀ ਨੋ ਦਿਸ ਇਜ਼ ਅ ਨੈਟਵਰਕਿੰਗ ਮਾਰਕੀਟਿੰਗ ਵੀ ਗੋਨਾ ਬਿਲਡ ਈਚ ਅਦਰ ਬਿਲਡ ਸੋਲਿਡ ਜੇ ਅਸੀਂ ਹੁਣ ਮੈਂ ਕਹਾਂ ਬਲਵਿੰਦਰ ਜੀ ਆ ਪਰਮਜੀਤ ਹੈਗੇ ਆ ਅਰੁਣ ਹੈਗੇ ਆ ਹੋਰ ਜਿੰਨੇ ਵੀ ਲੋਕ ਹੈਗੇ ਆਪਾਂ ਮੀਟਿੰਗ ਦੇ ਵਿੱਚ ਜੇ ਤੁਸੀਂ ਇੱਕ ਦੂਜੇ ਤੋਂ ਬਿਨਾਂ ਕਹੋ ਕਿ ਬਲਵਿੰਦਰ ਜੀ ਨੇ ਮੈਨੂੰ ਫਲਾਨੇ ਬੰਦੇ ਨੇ ਤੁਹਾਡਾ ਨੰਬਰ ਦਿੱਤਾ ਪਰ ਤੁਸੀਂ ਉਹਨੂੰ ਜਦੋਂ ਗੱਲ ਕਰਨ ਗਏ ਉਹ ਬੰਦਾ ਕਾਫੀ ਤੁਹਾਨੂੰ ਐਕਟਿਵ ਲੱਗਾ ਤੇ ਤੁਸੀਂ ਉਹਨੂੰ ਕਹੋ ਨਹੀਂ ਨਹੀਂ ਤੁਸੀਂ ਮੇਰੇ ਨਾਲ ਜੁਆਇਨ ਕਰ ਲਓ ਕਿਉਂਕਿ ਉਹ ਤਾਂ ਕੈਨੇਡਾ ਹੈਗੇ ਆ ਉਹ ਤਾਂ ਅੰਮ੍ਰਿਤਸਰ ਹੈਗਾ ਆ ਦੀਸ ਥਿੰਗਸ ਨੋਟ ਵਰਕ ਇਹ ਜਿਹੜੀ ਸੋਲਿਡਿਟੀ ਆ ਫਿਰ ਇਹ ਸੋਲਿਡ ਨਹੀਂ ਬਣੇਗੀ ਜੇ ਤੁਸੀਂ ਓਨੈਸਟੀ ਦੇ ਨਾਲ ਅੱਗੇ ਵਧਣਾ ਚਾਹੁੰਦੇ ਆ
फोर लाइफ इज द बेस्ट कंपनी आई कैन से। बाकी थोड़ी अपनी विजन है, उन्हें विजन नू किदां देख सकते हैं कि जिहड़ी डॉक्टर की डिग्री लेनी हो 10 साल का पीरियड आ, दिस इज ऑलरेडी अ डॉक्टर डिग्री इन योर हैंड्स। डजंट मैटर यू आर 5 ग्रेड और 10 ग्रेड और 1 परसन, जिन्नी देर इस संसार दे विच ह्यूमन लोग है बिजनेस चलता रहना है। तुसी करो ना करो, तुसी छड जो अज छड जो कल छड जो, बट कंपनी इन 22 ईयर्स इत्थे ही हैगी, इत्थे ही रहना। लास्ट ईयर जो मंथ दे मार्च दे विच कोविड होया, जेड़ा साडा लीडर है 22 साल तो ये कंपनी कर रहा, उन्हें जो ज्वाइन की थी, इज वेरी सिक, ही इज स्टिल हियर, सारी फैमिली ओदी एनरोल हैगी आ कंपनी दे विच। 15 million point ओदा मार्च दे विच सोल्ड होया। वाई? वो कहिंदा हुंदा कि जिहड़ा मैं 20 साल सारे लोगों नूं दसदा रहा, जिन्हां ने कदे नहीं भी सी मेरे तो प्रोडक्ट लिया, बट लाइक दे आर स्टिल इन माई कॉन्टैक्ट, मैं उन्हां नूं कॉल बैक एंड फोर्थ करदा रहिंदा, उन्हां लोगों ने सारे ने ट्रांसफर फैक्टर लिया। क्यों? बिकॉज लाइक कोविड ने सारे नूं इम्यून सिस्टम बारे दस्या। ते ए जिहड़ी चीज़ आ, आपां जे तुहाडा कोई क्वेश्चन हैगा, नाउ इज़ अ ओपन फ्लोर, यू कैन अनम्यूट योर सैल्फ एंड यू कैन आस्क एनी सुजैशन यू कैन गिव। बाकी बस ये आज दी मेरी यही थोनों एक मोटिवेशनल टिप हैगा कि तुसी अपने गोल जरूर सेट करो। थानू कई बारी सानू ये नहीं कि जिदा अपनी परसनल लाइफ विच भी ला लो, बिजनेस लाइफ विच भी ला लो, नेटवर्किंग भी ला लो, कई बारी असीं डोल जाने कि मैनूं 6 महीने हो गए लगातार हर एक बंदे नाल मैं गल करदा। जिहड़ी कंपनी नाल मैं पहलों काम करदी सी उहदे विच कई बारी साडा टारगेट हुंदा सी कि तुसी इस महीने यू गोना गैट 100 नोस। कई बार हम आप हरेक बंद पुछते मैं तेन प्रेजेंटेशन दिखाई, प्रेजेंटेशन दिखाई है, असी नो वाले कदम काउंट नहीं करते, पर उन्होंने इदा नहीं करो कि उन्होंने अपनी लिस्ट चो कट दो। मे वी दे आर नॉट रेडी जेट, वन डे जस्ट कीप अ लॉग। दूसरी चीज मेरी अपनी, मैं आप भी लर्न कर रही हाँ, क्योंकि जो असी स्टडी की उदो कंप्यूटर नहीं सेगा, हो सकता तुम अज आई टी स्टूडेंट होवो, अजकल गूगल ईमेल जी हैगी, जीमेल हैगा, उहदे गूगल तुहानू फ्री दे रहा है सारा कुछ, जिदा उहदे ते अपनी प्रेजेंटेशन तैयार करो, उहदे ते अपना लॉग इन करो, गूगल शीट्स बनाओ, जिदा रोज का जिन्ने भी लोगों ना तुसी अपना कॉन्टैक्ट करते हैं उहदे ते अपना रोज लॉग इन करो। दैन एंड ऑफ द मंथ यू विल सी हाउ मच आई डिड। मैं कहां मैं सारा बहुत कर दी, पर जदों का कोविड होया मैं सोशल मीडिया में अपना टारगेट बनाया सी। मैं फेसबुक से एक ग्रुप, मेरा जिदा 6 साल तो ग्रुप से मेरा ख्याल, मैं भी जिदा इन्ना नहीं सी करती, 6 महीने दे विच हुण उहदे ते 80,000 बंदा आया। वाई? बिकॉज एवरीबॉडी कमिंग इन, आई एम लाइक एंटरिंग, दैन आई एम डूइंग अ वेलकम। जिदा हुण मोस्टली ट्रेडर्स है गया, कुछ है गया, सारे लोग, इट्स नॉट अ सक्सैस, सक्सैस दी अपनी डिफरेंट हैगी आ। ये जिहड़े छोटे छोटे काम आ, जदों असीं इन्हां नूं लॉग इन करन दी आदत बना लांगे ना, दैट्स अ सक्सैस। You are learning every day. This is the business. You are earn and learn same time. Apanu koi degree di load nahi. Je tuhanu nahi kise gal da pata, mainu nahi pata, si ek dusre nu puch sakde ha ki how I can do. Kai vari sanu third party validation chahidi hundi, si kise bande nu approach kar rahe ha, oh banda nahi available hai ga. Tuhanu kise nu Canada de vich help di load hove. Me and Claudia, we are always here. ਤੁਸੀਂ ਉਹਨਾਂ ਨਾਲ ਥਰਡ ਪਾਰਟੀ ਗੱਲ ਕਰਾ ਸਕਦੇ ਆ, ਸਾਡਾ ਨੰਬਰ ਦੇ ਸਕਦੇ ਆ, ਤੁਸੀਂ ਜਦੋਂ ਇੱਦਾਂ ਮਿਲਦੇ ਆ, ਜੇ ਆਪਾਂ ਸਾਰੇ ਜਾਣੇ ਇੱਦਾਂ ਓਨੈਸਟਲੀ ਕੰਮ ਕਰਾਂਗੇ ਇੱਕ ਦੂਜੇ ਦੇ ਲਈ, ਵੀ ਵਿਲ ਬੀ ਸੀ ਆ ਸਕਸੈਸ। ਕੰਪਨੀ ਜਿਸ ਦਿਨ ਤੋਂ ਖੁੱਲੀ ਆ ਅੱਜ ਤੱਕ ਉਹਦਾ ਕੋਈ ਵੀ ਮੈਨੂੰ ਨੈਗੇਟਿਵ ਪੁਆਇੰਟ ਗੂਗਲ 'ਤੇ ਨਹੀਂ ਮਿਲਿਆ, ਉਹਦਾ ਕਦੇ ਵੀ ਮੈਨੂੰ ਨੈਗੇਟਿਵ ਪੁਆਇੰਟ ਇੱਦਾਂ ਨਹੀਂ ਮਿਲਿਆ ਕਿ ਉਹ ਕੰਪਨੀ ਜਿੱਦਾਂ ਜਿਹੜੀ ਚੱਲ ਰਹੀ ਆ ਇੱਦਾਂ ਇੱਦਾਂ ਚੱਲ ਰਹੀ, ਹਮੇਸ਼ਾ ਇੱਦਾਂ ਜਾ ਰਹੀ ਆ। ਵਾਈ? ਉਹਦਾ ਕੋਈ ਨਾ ਕੋਈ ਸੋਲਿਡ ਰੀਜ਼ਨ ਹੈਗਾ ਆ। ते मेरा बस आज दी प्रेजेंटेशन दे विच इन्ना ही। जे तुहाडे किसे दा कोई क्वेश्चन हैगा, आई एम हियर 5-10 मिनट, देन आपां आंसर कर सकदे आं। बलविंदर कुमार जी, तुहानू किन्नी देर हो गई फोर लाइफ कर दे जी? घट रही। तुसी अपने आप नूं अनम्यूट कर सकदे आं, ते तुसी किसे ने भी कोई क्वेश्चन करना ते कर सकदे आं। व्हाट इज योर टारगेट फॉर आफ्टर लिसनिंग ए स्टोरी? Hello, good evening everybody, and thank you madam, thank you so much. No problem. आपका जो स्पीच और उसके बाद काफी सारी चीजें जो आपने बोली, जैसे कि क्या नाम है कि हमें खुद को पुश करना जरूरी है। Yes. क्योंकि ये बात बिल्कुल सच है, और क्योंकि हमें खुद को पुश करना जरूरी है, हमें खुद के ऊपर, क्योंकि मैं खुद टीम में बोलता रहता हूँ कि हमें खुद के ऊपर काम करना जरूरी है, खुद को बिल्ड करना जरूरी है, क्योंकि जब तक हम खुद के ऊपर काम नहीं करेंगे तो आगे बढ़ना बड़ा मुश्किल है। मुझे जो पॉइंट्स आपका काफी स्ट्रॉन्ग और काफी जबरदस्त
लगा। मैं तो जरूर टीम से रिक्वेस्ट करना चाहूंगा कि सभी लोग इसके ऊपर इम्प्लीमेंट करें। और उसके बाद समटाइम्स ऐसा होता है जैसे कि आपने बोला कि हम अकेले आए तो अकेले ही जाएंगे। बहुत बार ऐसा होता है टीम के अंदर ऐसे लोग आते हैं, मैं ये कर दूंगा, मैं वो कर दूंगा, अभी पता नहीं क्या कर दूंगा, ये कर दूंगा, और वो ऐसे चले जाते हैं कि वो दिखते भी नहीं। कई बार ऐसा होता है हम कुछ लोगों से इतनी ज्यादा उम्मीद लगा बैठते हैं, इतनी उम्मीद, इतने उनपे डिपेंड होने की कोशिश करते हैं, इतनी उम्मीद लगा लेते हैं कि बाद में जब वो जाते हैं ना तो फिर उस पर्सन को जो उनसे उम्मीद लगा के बैठ जाता है अपलाइन, वो बड़ा दुखी होता है। हमें कभी भी खुद को छोड़ के, खुद के ऊपर इतना ट्रस्ट कीजिए, खुद के जो आप ऑलरेडी बोल चुके हैं, मैं तो जरूर उनको रिपीट ही कर रहा हूँ सच बताऊं तो, कि मतलब खुद के ऊपर ही हमें इतना ट्रस्ट करना जरूरी है, खुद को इतना पुश करना जरूरी है कि अगर कोई पर्सन, क्योंकि मैं टीम को बोलता हूँ, सबको बोलता हूँ, ये तो इम्पोर्ट एक्सपोर्ट का बिजनेस है, यहाँ पे लोगों का आना जाना लगा रहता है। जिसका विजन क्लियर है, जिसके ड्रीम क्लियर है, भाई मुझे ये करना है और कहाँ से करना है, वो पर्सन किसी के भगाए नहीं भागेगा, वो यहाँ पे काम करेगा। और जिसको जाना है, चाहे हमारी कंपनी के फाउंडर डेविड एंड पियोन के लिसन भी क्यों ना आ जाए, वो तब भी यहाँ पे नहीं रुके, जिसको रुकना है वो रुकेगा। तो मैडम ये काफी जबरदस्त, मुझे काफी सच बहुत अच्छा लगा आपके टाइम के लिए, थैंक यू सो मच। नो प्रॉब्लम, बिकॉज लाइक जेड़ा हैगा थोड़ा इंप्लीमेंट दा दैट्स, थैंक यू फॉर दैट। ਪਹਿਲੋਂ ਤੁਸੀਂ ਸਾਰੇ ਅਸੀਂ ਕੋਈ ਵੀ ਬੇਸ਼ੱਕ ਕੋਈ ਵੀ ਕੰਮ ਕਰ ਰਹੇ ਹਾਂ, ਫਸਟ ਥਿੰਗ ਜਦੋਂ ਆਪਾਂ ਪਲੈਨਟ ਤੇ ਆਏ ਹੈਗੇ ਹਾਂ, ਅਸੀਂ ਅੱਜ ਤੱਕ ਕਦੇ ਕਿਸੇ ਨੇ ਸੋਚਿਆ ਕਿ ਵਾਈ ਆਈ ਐਮ ਹੇਅਰ। ਜਿੱਦਾਂ ਹੁਣ ਅਸੀਂ ਸ਼ਾਸਤਰ ਪੜ੍ਹਦੇ, ਵੇਦ ਪੜ੍ਹਦੇ, ਕਿਤਾਬਾਂ ਪੜ੍ਹਦੇ, ਗ੍ਰੰਥ ਪੜ੍ਹਦੇ ਹਾਂ, ਅਸੀਂ ਉਹਨੂੰ ਪੜ੍ਹ ਕੇ ਕਦੇ ਉਹਨੂੰ ਆਪਣੇ ਆਪ ਤੇ ਇੰਪਲੀਮੈਂਟ ਕਰਨ ਦਾ ਢਾਲਣ ਦੀ ਕੋਸ਼ਿਸ਼ ਕੀਤੀ ਆ ਕਿ ਮੈਂ ਉੱਥੇ ਕਿੱਥੇ ਖੜਾ। ਅਸੀਂ ਹਮੇਸ਼ਾ ਕਹਿੰਦੇ ਸਰਕਾਰ ਕੀ ਕਰਦੀ, ਆਹ ਕੀ ਕਰਦਾ, ਵੋ ਕੀ ਕਰਦਾ, ਬਟ ਲਾਈਕ ਐਵਰੀਬਡੀ ਲਾਈਕ ਇੱਕ ਸੈਕਿੰਡ ਲਈ ਅਸੀਂ ਪੌਜ਼ ਕਰਕੇ ਆਪਣੇ ਆਪ ਨੂੰ ਦੇਖੀਏ, ਅਸੀਂ ਕਈ ਵਾਰੀ ਡਿਸਕਰੇਜ ਹੁੰਦੇ, ਦੈਟਸ ਆਲ ਹਿਊਮਨ ਵੀ ਡੂ। ਜੇ ਆਪਾਂ ਹੁਣ ਕਹੀਏ ਕਿ ਪ੍ਰੈਜ਼ੀਡੈਂਟ ਬਹੁਤ ਸੌਖੇ ਆ, ਨੋ, ਕਿਉਂਕਿ ਜਦੋਂ ਤੁਹਾਡਾ ਉਹ ਸਰਕਲ ਹੈਗਾ ਆ, ਸਰਕਲ ਦੇ ਵਿੱਚ ਜਿਹੜਾ ਇਨਫਲੂਐਂਸ ਹੈਗਾ ਆ, ਜੇ ਤੁਹਾਡਾ ਜਿਹੜਾ ਇਨਫਲੂਐਂਸ ਆ ਨੈਗੇਟਿਵ ਪੀਪਲਸ ਨਾਲ ਹੈਗਾ ਆ, ਈਵਨ ਕਿ ਸਾਡੇ ਪੇਰੈਂਟਸ ਲਾ ਲਓ, ਸਾਡੇ ਪੇਰੈਂਟਸ ਨੇ ਬਿਜ਼ਨਸ, ਮਾਈ ਪੇਰੈਂਟਸ ਇਜ਼ ਨੋਟ ਅ ਬਿਜ਼ਨਸ ਪਰਸਨ, ਉਹ ਫਾਰਮਰ ਸੀਗਾ, ਤੇ ਮੈਂ ਜੇ ਹੁਣ ਉਸੇ ਹੀ ਚੀਜ਼ ਨੂੰ ਲੈ ਕੇ ਬੈਠੀ ਰਵਾਂ ਕਿ ਮੇਰੇ ਪੇਰੈਂਟਸ ਨੇ ਦਸ ਹੀ ਪੜ੍ਹੇ ਸੀ, ਇੱਦਾਂ ਹੀ ਕੀਤਾ ਸੀ, ਤੇ ਮੈਂ ਵੀ ਇੱਦਾਂ ਹੀ ਕਰਨਾ, ਨੋ। ਜੇ ਤੁਸੀਂ ਆਪਣੇ ਆਪ ਨੂੰ ਵਾਏ ਆਪਣੀ ਨੂੰ ਸਟਰੋਂਗ ਕਰੋਗੇ, ਇੰਪਲੀਮੈਂਟ ਕਰੋਗੇ, ਆਈ ਥਿੰਕ ਕੋਈ ਵੀ ਸੰਸਾਰ ਦੀ ਚੀਜ਼ ਇੱਦਾਂ ਦੀ ਨਹੀਂ। ਹੁਣ ਜੇ ਐਕਟਰ ਡਾਇਰੈਕਟਰ ਆ, ਪ੍ਰਧਾਨ ਮੰਤਰੀ ਆ, ਉਹ ਵੀ ਹਿਊਮਨਸ ਹੈਗੇ ਆ, ਨੋਟ ਗੋਇੰਗ ਦੈਟ ਡਾਇਰੈਕਸ਼ਨ ਬਿਕੋਜ਼ ਸਾਡਾ, ਮੈਂ ਨਹੀਂ ਕਰ ਸਕਦੀ, ਜੇ ਮੈਂ ਪ੍ਰਾਈਮ ਮਿਨਿਸਟਰ ਵਾਂਗੂ ਨਹੀਂ ਕਰ ਸਕਦੀ, ਜਾਂ ਮੈਂ ਆਹ ਨਹੀਂ ਕਰ ਸਕਦੀ। ਬਟ ਜਦੋਂ ਤੁਸੀਂ ਨੈਗੇਟਿਵ ਹੁੰਦੇ ਆ, ਸਟੇ ਵਿਦ ਦਾ ਪੋਜ਼ਿਟਿਵ ਪੀਪਲ। ਜਿੱਦਾਂ ਹੁਣ ਆਪਣੇ ਲੋਕ ਜਿਹੜੇ ਆ ਸਿਆਣੇ ਆਪਣੇ, ਉਹ ਕਹਿੰਦੇ ਹੁੰਦੇ ਸੀ ਸੁਸਾਇਟੀ ਦਾ ਬਹੁਤ ਇੰਪੈਕਟ ਕਰਦਾ। ਜੇ ਹੁਣ ਅਸੀਂ ਕਹਿੰਦੇ ਕਿ ਅਸੀਂ ਕਿਸੇ ਤੇ ਆਸ ਲਾ ਕੇ ਬੈਠੇ ਰਹੀਏ, ਜੇ ਹੁਣ ਮੈਂ ਅੱਜ ਆਸ ਲਾ ਲਵਾਂ ਕਿ ਮੇਰੇ ਬੱਚੇ ਸਾਰੇ ਸਕਸੈਸ ਹੋ ਗਏ ਆ, ਤੇ ਆਈ ਡੋਂਟ ਨੀਡ ਟੂ ਡੂ ਐਨੀਥਿੰਗ, ਦੈਟਸ ਨਾਟ ਅ ਰਾਈਟ। ਫਿਰ ਤਾਂ ਤੁਸੀਂ ਅੰਦਰ ਵੜ ਗਏ, ਅੰਦਰ ਜਾ ਕੇ ਹੁਣ ਜਿੱਦਾਂ ਕੋਵਿਡ ਦੀ ਸਿਚੁਏਸ਼ਨ ਹੀ ਅੱਜ ਲਾ ਲਓ, ਸਾਰੇ ਲੋਕ ਜੋ ਵੀ ਹੋ ਰਿਹਾ ਸੰਸਾਰ ਦੇ ਵਿੱਚ, ਜੇ ਅਸੀਂ ਸਾਰੇ ਜਾਣੇ ਅੰਦਰ ਡਰ ਕੇ ਬੈਠ ਜਾਵਾਂਗੇ, ਦਿਸ ਇਜ਼ ਲਾਈਕ ਗੋਨਾ ਬੀ ਸੋਲਵ, ਨੋ। ਆਪਾਂ ਨੂੰ ਕੁਛ ਨਾ ਕੁਛ ਆਪਣੇ ਆਪ ਅੱਗੇ ਹੋ ਕੇ ਕਰਨਾ ਪਵੇਗਾ। ਹੋਰ ਪਰਮਜੀਤ ਜੀ, ਤੁਸੀਂ ਇਕੱਲੇ ਹੀ ਰਹੇ ਆ ਉੱਪਰ ਆਨਲਾਈਨ, ਤੇ ਮੈਂ ਤੁਹਾਨੂੰ ਕਹਾਂਗੀ ਕਿ ਤੁਹਾਡਾ ਕੀ ਵਿਜ਼ਨ ਹੈਗੀ ਆ ਜਾਂ ਕੀ ਗੋਲ ਹੈਗਾ, ਤੁਸੀਂ ਕਦੇ ਦੇਖਿਆ ਜਾਂ ਸੈੱਟ ਕੀਤਾ? ਹਾਂਜੀ, ਮੈਂ ਐਕਚੁਅਲੀ ਕੀ ਕਿ ਨੈਟਵਰਕਿੰਗ ਮਾਰਕੀਟਿੰਗ ਦੀ ਗੱਲ ਕਰਾਂ ਤੇ ਲਗਭਗ ਮੈਨੂੰ 2-3 ਸਾਲ ਹੋ ਗਏ ਸਪੀਲ ਤੇ। ਇਸ ਤੋਂ ਪਹਿਲਾਂ ਮੈਂ ਕਿਸੇ ਹੋਰ ਕੰਪਨੀ ਚ ਵਰਕ ਕਰ ਰਿਹਾ ਸੀ, ਤੇ ਦੈਨ ਉਸ ਤੋਂ ਬਾਅਦ ਕੋਈ 2-3 ਸਾਲ ਤੇ ਵਰਕ ਕਰਨ ਤੋਂ ਬਾਅਦ ਕੁਝ ਜੋ ਗਰੋਥ ਚਾਹੀਦੀ ਸੀ, ਸਿੰਪਲ ਜੀ ਗੱਲ ਹੈ ਕਿ ਅਗਰ ਕੋਈ ਪਰਸਨ ਕਿਸੇ ਸਿਸਟਮ ਦੇ ਵਿੱਚ ਆਇਆ, ਉਹ ਆਪਣੀ ਗਰੋਥ ਦੇ ਲਈ ਆਇਆ ਸਭ ਫਸਟ ਆਫ ਆਲ, ਤੇ ਜਿਸ ਟਾਈਮ ਉਹ ਗਰੋਥ ਨਹੀਂ ਮਿਲੀ ਤੇ ਦੈਨ ਮੈਂ ਉਸ ਚੀਜ਼ ਨੂੰ ਕਿਊਟ ਕੀਤਾ, ਤੇ ਲਗਭਗ 1.5 ਸਾਲ ਦਾ ਗੈਪ ਪਾਇਆ ਸੀ, ਕਾਫੀ ਸਾਰੇ ਕੰਪਨੀਜ਼ ਦਾ ਆਫਰ ਆਇਆ ਸੀ ਬਟ ਨਹੀਂ ਚੂਜ਼ ਕੀਤੀ। ਦੈਨ ਆਫਟਰ ਦੈਨ ਕਰੋਨਾ ਤੋਂ ਪਹਿਲੇ, ਲਾਕਡਾਊਨ ਤੋਂ ਪਹਿਲੇ ਮੇਰੇ ਕੋਲ ਇਹ ਕਨਸੈਪਟ ਆਇਆ ਸੀ, ਤੇ ਦੈਨ ਜਦ ਸਿਸਟਮ ਦੇ ਬਾਰੇ ਦੇਖਿਆ, ਫਸਟ ਆਫ ਆਲ ਜਿਹੜੇ ਆਨਲਾਈਨ ਪਲਾਨ ਲੱਗਿਆ ਤਾਂ ਮੈਂ ਤਾਂ ਪਹਿਲੇ ਚੌਂਕ ਗਿਆ ਸੀ, ਯਾਰ ਕਿਤੇ ਸਕੈਮ ਤੇ ਨਹੀਂ ਹੈਗਾ ਕਿ ਕੰਪਨੀ ਨਾਲ ਪੇਆਊਟ ਕਿਸ ਤਰ੍ਹਾਂ ਦੇ ਸਕਦੀ ਹੈ। ਤੇ ਦੈਨ ਮੇਰੇ ਫਰੈਂਡ ਹੋਰ ਨੇ, ਮੇਰੇ ਟੀਮ ਪਾਰਟਨਰ ਹੀ ਨੇ ਸੁਰਜੀਤ ਜੀ, ਉਹਨਾਂ ਨੂੰ ਮੈਂ ਭੇਜਿਆ ਸੀ ਪਰਸਨਲੀ, ਦੈਨ ਉਹ ਪਰਸਨ ਮਿਲ ਕੇ ਆਏ ਸੀ, ਜਿਹੜੇ ਉਹਨੇ ਪਲਾਨ ਸੁਣਿਆ, ਦੈਨ ਉਸ ਸਾਡੀ ਕੰਪਨੀ ਨੇ ਗੱਲਬਾਤ ਹੋਈ ਪੂਰੀ, ਹਰ ਚੀਜ਼ ਡਿਟੇਲ ਦੇ ਬਾਰੇ ਦੱਸੀ, ਦੈਨ ਉਹਨਾਂ ਨੇ ਸਾਨੂੰ ਪਰਸਨ ਦਿੱਤਾ ਸੀ ਬਲਿੰਦਰ ਕੁਮਾਰ ਜੀ, ਜੋ ਤੁਸੀਂ ਸੰਡੇ ਸਰ ਨੇ ਤੁਹਾਨੂੰ ਮੈਸੇਜ ਦੇ ਗਏ ਨੇ। ਤੇ ਜਦ ਉਹਨਾਂ ਨਾਲ ਹੋਇਆ, ਅਸੀਂ ਇੱਕੋ ਚੀਜ਼ ਗਏ ਸੀ ਕਿ ਟ੍ਰੇਨ ਤਾਂ ਅਸੀਂ ਆਲਰੇਡੀ ਹੈ ਸੀ, ਕਿਉਂਕਿ ਨੌਲੇਜ ਅਸੀਂ ਫਸਟ ਆਫ ਆਲ ਪਹਿਲੇ ਬੜੀ ਲੈ ਚੁੱਕੇ ਸੀ ਸਿਸਟਮ ਵਿੱਚ ਨਾ। ਗੱਲ ਵੀ ਆ ਗਈ ਨਾ ਇੰਪਲੀਮੈਂਟ ਦੀ ਗੱਲ ਆ ਗਈ ਹੈ ਕਿ ਅਗਰ ਅਸੀਂ ਕੁਝ ਸਿੱਖਿਆ ਹੈਗਾ, ਅਗਰ ਅਸੀਂ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਤਾਂ ਸਾਡਾ ਕੋਈ ਫਾਇਦਾ ਨਹੀਂ ਉਸ ਨੌਲੇਜ ਦਾ, ਜਦਾਂ ਕਿ ਕਿਸੇ ਅੱਗੇ ਪ੍ਰੋਵਾਈਡ ਨਹੀਂ ਕੀਤਾ ਨਾ। ਉਹ ਚੀਜ਼ ਸਿੱਖੀ ਸੀ, ਬਸ ਇੰਨਾ ਚਾਹੁੰਦਾ ਸੀ ਸਪੋਰਟ ਮਿਲੇ, ਤੇ ਬਹੁਤ ਜੀ ਸਪੋਰਟ ਮਿਲ ਰਹੀ ਸੀ, ਔਰ ਫੋਰ ਲਾਈਫ ਦੇ ਵਿੱਚ ਲਗਭਗ 3 ਮਹੀਨੇ ਹੋ ਗਏ ਨੇ ਮੈਨੂੰ, ਔਰ ਲਾਸਟ ਮੰਥ ਦੀ ਗੱਲ ਕਰਾਂ ਤਾਂ ਮੇਰਾ ਡਾਇਮੰਡ ਰੁਕਿਆ ਸੀ, ਕੋਈ 400-500 LP ਤੋਂ ਰੁਕਿਆ ਸੀ ਮੇਰਾ ਡਾਇਮੰਡ, ਡਿਊਟੀ ਥੋੜਾ ਕੰਬੀਨੇਸ਼ਨ ਨਹੀਂ ਬਣਿਆ ਟੀਮ ਦੇ ਨਾਲ, ਤਾਂ ਦੈਨ ਰੁਕ ਗਿਆ ਕੁਛ ਮਿਸ ਅੰਡਰਸਟੈਂਡਿੰਗ ਕਾਰਨ। ਤੇ ਇਸ ਮੰਥ ਬਹੁਤ ਸੀਗੀ ਯਾਰ, ਇਸ ਮੰਥ ਕਲੋਜ਼ਿੰਗ ਬਹੁਤ ਤਗੜੀ ਹੈਗੀ,
ਬਹੁਤ ਹੀ ਹਾਈ ਲੈਵਲ ਦੀ ਹੈਗੀ ਜਿਸ ਮੰਥ ਡਾਇਮੰਡ ਕਿੱਥੇ ਨਹੀਂ ਰਿਹਾ ਤੇ ਮੰਨੋਗੇ ਇਸ ਟਾਈਮ ਤੱਕ ਸਿਰਫ 1000 LP ਹੋਈਆਂ ਨੇ ਤੇ ਡਾਇਮੰਡ ਉਮਰ ਤੇ ਰਿਹਾ ਸਾਈਡ ਤੇ ਇੱਕ ਚੀਜ਼ ਨਾ ਕਲੀਅਰ ਹੋ ਗਈ ਕਿ ਯਾਰ ਤੁਸੀਂ ਕਿਸੇ ਤੇ ਡਿਪੈਂਡ ਨਹੀਂ ਰਹਿਣਾ ਹੈਗਾ ਜੋ ਹੋ ਤੁਸੀਂ ਹੀ ਹੋ ਠੀਕ ਹੈ ਤੇ ਇੱਕ ਚੀਜ਼ ਤਾਂ ਮੈਂ ਸਿੱਖ ਲਈ ਹੈ ਕਿ ਹੁਣ ਜੋ ਕਰਨਾ ਨਾ ਕਰਨਾ ਟੀਮ ਨੂੰ ਦੇਖੋ ਸਿੰਪਲ ਜੀ ਗੱਲ ਹੈ ਤੁਸੀਂ ਕਿੰਨੀ ਦੇਰ ਤੱਕ ਸਮਝਾ ਸਕਦੇ ਹੋ ਜਿੰਨੇ ਤੱਕ ਤੁਹਾਡੇ ਕੋਲ ਹੋ ਸਕਦਾ ਜਾਂ ਟੀਮ ਨਹੀਂ ਸਮਝਦੀ ਨਾ ਫਿਰ ਉਹਨੂੰ ਉਸਦੇ ਹਾਲ ਵੀ ਛੱਡ ਦਿਓ ਠੀਕ ਹੈ ਦ ਫਸਟ ਥਿੰਗ ਲਾਈਕ ਜਿਹੜਾ ਆਪਾਂ ਸਮਾਰਟ ਗੋਲ ਦੀ ਗੱਲ ਕਰਦੇ ਹਾਂ ਦ ਫਸਟ ਥਿੰਗ ਪੁੱਟ ਇਟ ਇਨ ਯੋਰ ਹੈਡ ਐਨੀ ਬਿਜ਼ਨਸ ਐਨੀ ਯੋਰ ਲਾਈਫ ਡੇਸ ਜਿਹੜਾ ਸਾਡੀ ਜ਼ਿੰਦਗੀ ਦੇ ਦਿਨ ਆ ਇੱਕ ਰਿਵੋਲਵਿੰਗ ਡੋਰ ਆ ਵੀ ਡੋਨਟ ਨੋ ਵੈਨ ਵੀ ਆਰ ਹੀਅਰ ਔਰ ਨਾਟ ਹੀਅਰ ਰਾਈਟ ਕੁਛ ਏਦਾਂ ਦਾ ਕਰੋ ਕਿ ਜਿਹੜਾ ਤੁਹਾਨੂੰ ਐਵਰੀ ਮਾਰਨਿੰਗ ਜੋ ਤੁਸੀਂ ਅੱਖਾਂ ਖੋਲਦੀਆਂ ਫਸਟ ਥਿੰਗ ਬੀ ਥੈਂਕਫੁਲ ਕਿ ਤੁਹਾਡੇ ਕੋਲ ਦੋ ਅੱਖਾਂ ਹੈਗੀਆਂ ਦੂਸਰੇ ਬੰਦੇ ਕੋਲ ਇੱਕ ਆ ਜਿਹਨੂੰ ਉਹਨੂੰ ਪੁੱਛ ਕੇ ਦੇਖੋਗੇ ਉਹਦਾ ਮੁੱਲ ਕੀ ਆ ਜਿਹੜੀ ਮੋਸਟਲੀ ਸਾਡੀ ਜਿਹੜੀ ਹਿਊਮਨ ਮੈਂਟੈਲਿਟੀ ਆ ਮੈਂ ਹਮੇਸ਼ਾ ਆਪਣੇ ਤੇ ਗੱਲ ਲਿਆਉਂਦੀ ਹਾਂ ਕਿ ਅਸੀਂ ਕੀ ਸੋਚਦੇ ਹਾਂ ਕਿ ਕੱਛੂ ਤੇ ਉਹ ਰੈਬਿਟ ਵਾਲੀ ਜਿਹੜੀ ਰੇਸ ਆਪਾਂ ਦੇਖੀ ਹੈ ਨਾ ਬਹੁਤ ਮਾਣ ਆ ਕਿ ਮੈਂ ਫਟਾਫਟ ਛਲਾਂਗਾ ਮਾਰਦੇ ਭੱਜ ਜਾਣਾ ਤੇ ਕੱਛੂ ਨੇ ਕਿੱਥੇ ਪਹੁੰਚਣਾ ਇਹ ਤੁਸੀਂ ਅਸੀਂ ਸਾਰਿਆਂ ਨੇ ਬਚਪਨ ਚ ਪੜ੍ਹੀ ਹੋਈ ਆ ਜ਼ਿੰਦਗੀ ਇਸ ਚੀਜ਼ ਦਾ ਨਾਂ ਆ ਪਰ ਅਸੀਂ ਜਿੱਦਣ ਇਸ ਚੀਜ਼ ਤੋਂ ਉੱਪਰ ਉੱਠ ਗਏ ਨਾ ਫਿਰ ਸਾਰਾ ਆਨੰਦ ਹੀ ਆਨੰਦ ਆ ਜੇ ਅਸੀਂ ਕਹੀਏ ਕਿ ਹੁਣ ਜਿੰਨੇ ਬੰਦੇ ਤੁਸੀਂ ਟੀਮ ਚ ਹੈਗੇ ਆ ਮੈਨੂੰ ਜਦੋਂ ਦੇ ਬਲਵਿੰਦਰ ਜੀ ਮਿਲੇ ਇਹਨਾਂ ਨੇ ਮੇਰਾ ਵਿਊ ਪੁੱਛਿਆ ਸੀ ਇਹ PD ਬਣ ਗਏ ਹੁਣ ਮੈਂ ਇੰਡੀਆ ਆਈ ਸੀ ਮੈਂ ਇਹਨਾਂ ਨੂੰ ਸਪੈਸ਼ਲ ਅੰਮ੍ਰਿਤਸਰ ਮਿਲ ਕੇ ਗਈ ਮੇਰੇ ਕੋਲ 2 ਮਿੰਟ ਸੀਗੇ ਮੈਂ ਇਹਨਾਂ ਨੂੰ ਕਿਹਾ ਮੈਨੂੰ ਹਰਿਮੰਦਰ ਸਾਹਿਬ ਆ ਜਾਓ ਅੱਜ ਹੀ ਮੇਰੇ ਕੋਲ 5 ਮਿੰਟ ਹੈਗੇ ਮਿਲ ਜਾਓ ਅਸੀਂ ਮਿਲੇ ਉਸ ਤੋਂ ਬਾਅਦ ਇੱਕ ਜਿਹੜਾ ਕਨੈਕਸ਼ਨ ਆ ਆਪਾਂ ਜਿਹੜੀ ਨੈਟਵਰਕ ਇਹਦੇ ਵਿੱਚ ਸਾਡੀ ਇੱਕ ਕਨੈਕਟਿਵਿਟੀ ਹੈਗੀ ਆ ਜੇ ਤੁਸੀਂ ਕਿਸੇ ਨਾਲ ਨਾਈਸਲੀ ਕਨੈਕਟ ਕਰੋਗੇ ਹੁਣ ਮੈਂ ਸੋਚਾਂ ਬਲਵਿੰਦਰ ਮੇਰੀ ਟੀਮ ਚ ਨਹੀਂ ਫੋਰ ਲਾਈਫ ਕਰ ਰਿਹਾ ਮੈਨੂੰ ਕੀ ਲੋੜ ਹੈ 1 ਘੰਟਾ ਇਹਨੂੰ ਟਾਈਮ ਦੇਣ ਦੀ ਨੋ ਆਈ ਡੋਂਟ ਦਿਸ ਵੇ ਮੈਂ ਸੋਚਿਆ ਕਿ ਇਹਨਾਂ ਨੂੰ ਅਸੀਂ ਕਰਦੇ ਹਾਂ ਅਸੀਂ ਫ੍ਰੀ ਕੰਮ ਬਹੁਤ ਕਰਦੇ ਹਾਂ ਮੈਂ ਇਹ ਸੋਚਦੀ ਹੁੰਦੀ ਹਮੇਸ਼ਾ ਕਿ ਮੈਨੂੰ ਪਰਮਾਤਮਾ ਨੇ ਇਹ ਅਬਿਲਿਟੀ ਦਿੱਤੀ ਆ ਕਿ ਮੈਂ ਬੋਲ ਸਕਦੀ ਹਾਂ ਮੈਂ ਕਿਸੇ ਨੂੰ ਗਾਈਡ ਕਰ ਸਕਦੀ ਜਾਂ ਮੈਂ ਆਪਣਾ ਕੰਮ ਮੈਨੂੰ ਕੋਈ ਪੇਨ ਹੈਗੀ ਮੈਂ ਕਿਸੇ ਨੂੰ ਦੱਸ ਸਕਦੀ ਹਾਂ ਦੈਟਸ ਆ ਹਿਊਮਨ ਨੇਚਰ ਕੋਈ ਵੀ ਪਰਫੈਕਟ ਨਹੀਂ ਗਾ ਵੀ ਆਰ ਗੈਟਿੰਗ ਅ ਪਰਫੈਕਸ਼ਨ ਔਨ ਆਰ ਵੇ ਜਦੋਂ ਤੁਸੀਂ ਆਪਣੇ ਆਪ ਤੇ ਕੌਨਫੀਡੈਂਸ ਤੇ ਬਿਲੀਵ ਕਰਨਾ ਸ਼ੁਰੂ ਕਰ ਦਿਓਗੇ ਇਹ ਨਹੀਂ ਕਿ ਜੇ ਤੁਸੀਂ ਕਹੋ ਵੀ ਤੁਸੀਂ ਪਰਫੈਕਟ ਆ ਤੁਸੀਂ ਸਾਰਾ ਕੁਛ ਵੀ ਕੱਲ ਨੂੰ ਮੱਲ ਮਾਰ ਲੈਣੀ ਪ੍ਰੈਜ਼ੀਡੈਂਸ਼ੀਅਲ ਜਾਂ ਡਾਇਮੰਡ ਪੁਆਇੰਟ ਐਵਰੀ ਚੀਜ਼ ਨੂੰ ਪੁਆਇੰਟ ਆਊਟ ਕਰਨ ਲਈ ਤੁਹਾਨੂੰ ਸਮਾਰਟ ਗੋਲ ਇਸ ਲਾਈਕ ਮਸਟ ਸਾਨੂੰ ਸਾਰਿਆਂ ਨੂੰ ਆਪਣਾ ਗੋਲ ਇੱਕ ਬਣਾਉਣਾ ਚਾਹੀਦਾ ਪਰ ਅਸੀਂ ਕਦੇ ਬਣਾਉਂਦੇ ਨਹੀਂ ਜੇ ਹੁਣ ਜਿੱਦਾਂ ਲੱਕਲੀ ਕਈ ਵਾਰੀ ਜਿੱਦਾਂ ਲੋਟਰੀ ਵਾਲਾ ਹਿਸਾਬ ਆ ਜੇ ਆਪਾਂ ਬਿਜ਼ਨਸ ਕੋਈ ਚਾਹੇ ਬਿਜ਼ਨਸ ਆ ਚਾਹੇ ਕੰਮ ਆ ਜਾਂ ਘਰ ਦੇ ਵਿੱਚੋਂ ਮੈਨੂੰ 10 ਖੇਤ ਮਿਲ ਰਹੇ ਆ ਤੇ ਅਸੀਂ ਸੋਚਦੇ ਹਾਂ ਕਿ ਵਾਹ ਵੀ ਵਾਹ ਹੋ ਗਈ ਪਰ ਤੁਹਾਨੂੰ ਨੈਵਰ ਨੋਸ ਕਿ ਕਦੋਂ ਉਹਦੇ ਤੋਂ ਵੱਧ ਦੀ ਵੀ ਲੋੜ ਪੈ ਸਕਦੀ ਹੋ ਸਕਦਾ ਕਿ ਤੁਹਾਨੂੰ ਉਹਦੀ ਲੋੜ ਹੀ ਨਾ ਪਵੇ I don't like give a only preference to money but like je apan kahiye hun ke paise vino vi kuch nahi hega tuhanu koi nahi puchda but jehda tuhanda mann ne hai na je ede ch santushti aa jandi hai jadon fir paisa aunda janda hi rehna eh te aun jaan da khel hai teama vi edda hi aundiyan eh ek revolving door hai lokan ne je tusi kaho ke hun je tuhade ko 5 bande tuhanu mil jaan 5 bande team ch chahide aa sanu jate assi PD bande aa ਇਹ ਸਾਰਾ ਕੋਈ ਤੁਹਾਡਾ ਹੋਮਵਰਕ ਆ ਸਾਨੂੰ ਜਦੋਂ ਅਸੀਂ ਇੱਕ ਕੰਪਲੇਨ ਕੀਤੀ ਹੋ ਸਕਦਾ ਜਿਹੜੇ ਵੀ ਬੰਦੇ ਨੇ ਤੁਹਾਨੂੰ ਪਲਾਨ ਦਿਖਾ ਲਈ ਆ ਜਾਂ ਅੱਜ ਮੈਂ ਗੱਲ ਕਰ ਰਹੀ ਅਸੀਂ ਕਦੇ ਆਪਣਾ ਉਹਦੇ ਲਈ ਹੋਮਵਰਕ ਕੀਤਾ ਅਸੀਂ ਉਸ ਬੰਦੇ ਤੇ ਡਿਪੈਂਡ ਆ ਕਿ ਉਹ ਬੰਦੇ ਨੂੰ ਮੈਨੂੰ ਜਦੋਂ ਮੈਂ ਕਿਸੇ ਨਾਲ ਗੱਲ ਕੀਤੀ ਬਲਵਿੰਦਰ ਯੂ ਆਰ ਅਵੇਲੇਬਲ ਟੂ ਡੂ ਮਾਈ ਮੀਟਿੰਗ ਨੋ 2 ਮਹੀਨੇ 3 ਮਹੀਨੇ ਦੇ ਵਿੱਚ ਸਾਨੂੰ ਡੁਪਲੀਕੇਸ਼ਨ ਦੀ ਲੋੜ ਆ ਦੈਨ ਨੈਟਵਰਕਿੰਗ ਕੰਪਨੀਜ਼ ਕੋ ਨਾ ਵੀ ਸਕਸੈਸ ਪਰ ਮੋਸਟਲੀ ਅਸੀਂ ਕੀ ਕਰ ਰਹੇ ਹਾਂ ਅਸੀਂ ਜਿਹੜੀ ਵੀ ਕੰਪਨੀ ਚ ਕੰਮ ਕਰਦੇ ਹਾਂ ਅਸੀਂ ਉਸ ਬੰਦੇ ਨੂੰ ਕਹਿੰਦੇ ਵੀ ਤੇਰੀ ਤਾਂ ਕੰਪਨੀ ਕੁਛ ਨਹੀਂ ਮੇਰੇ ਵਰਗਾ ਕੋਈ ਹੈ ਨਹੀਂ That's what the biggest failure. But jay hon jidda tattan de adhar te dasna hove da hon Harbal Life ya MBA ya they are the old companies. But jehda ohde vich tusi eh kade sochya ke ohde vich chola bhar ke samaan pehli meeting de vich hi tuhanu oh phada dende ya te udon 5000 bande ho kitthon aunda je ehde vich assi 2000 de do product lain nu taiyar nahi jidda hon sade apa 100 L fir jidda jidda ohda rank vadda janda ohda ohda tuhadi qualification vi vaddi jandi ya This is the only company 100 point na tusi business de vich aune business tuhanu business person ya te upar tak chal jande te 100 point oh puchde ho koi nahi kende ki tusi 150 karo 200 karo par je assi duplication sahi tarike na kariye we are the best concept meri te ehi salah hai ki baki tuhanu kade vi koi question hunda assi demotivate hunne sare hunne ha ਅਸੀਂ ਉਸ ਬੰਦੇ ਤੇ ਪਹੁੰਚ ਕਰੀਏ ਕਿ ਜਿਹੜਾ ਸਾਨੂੰ ਜੇ ਪੋਜ਼ਿਟਿਵ ਆ ਤਾਂ ਪੋਜ਼ਿਟਿਵ ਦੱਸੇ ਜੇ ਨੈਗੇਟਿਵ ਆ ਤਾਂ ਨੈਗੇਟਿਵ ਦੱਸੇ ਪਰ ਮੋਸਟਲੀ ਅਸੀਂ ਉਹ ਨਹੀਂ ਕਰ ਪਾਉਂਦੇ ਅਸੀਂ ਕਹਿੰਦੇ ਨਹੀਂ ਨਹੀਂ ਵੀ ਤੂੰ ਬਹੁਤ ਵਧੀਆ ਕਰ ਲੈਣਾ ਹੋ ਸਕਦਾ ਤੇਰੇ ਅੱਜ ਸਰਕਮਸਟਾਂਸਸ ਲਾਈਕ ਜੋ ਵੀ ਤੂੰ ਕਰ ਰਿਹਾ ਉਹਦੇ ਤੋਂ ਬਾਅਦ ਤੇਰੇ ਕੋਲ 1 ਘੰਟਾ ਆ ਮੇਰੇ ਕੋਲ 10 ਘੰਟੇ ਆ ਮੈਂ ਕੋਈ ਕੰਮ ਨਹੀਂ ਕਰਦੀ ਹੁਣ ਤੇ ਮੈਂ 100 ਬੰਦਿਆਂ ਤੇ ਰੀਚ ਕਰਨਾ ਤੂੰ 1 ਤੇ ਕਰਨਾ ਅਸੀਂ ਉਹ ਸਾਡਾ ਪਰਸਨਲ ਗੋਲ ਆ ਕਿ ਡਜ਼ਨਟ ਮੈਟਰ ਟੇਕ ਮੀ ਲਾਈਕ 10 ਇਅਰਸ ਮੈਂ ਆਈ ਐਮ ਹੈਪੀ
ਪਰ ਮੈਂ ਕਹਿੰਦੀ ਆ ਕਿ ਸੋਲਿਡ ਹੋਵੇ ਕਿ ਜੇ ਹੁਣ ਜਿੱਦਾਂ ਸਕੈਮਿੰਗ ਗਿਆ ਜਾਂ ਕੋਈ ਵੀ ਨੈਟਵਰਕਿੰਗ ਪ੍ਰੋਸੈਸ ਜਦੋਂ ਅਸੀਂ ਦੇਖਦੇ ਹਾਂ ਜਦੋਂ ਅਸੀਂ ਇਹਦੇ ਵਿੱਚ ਫਿਰ ਡੀਮੋਟੀਵੇਟ ਹੋ ਜਾਂਦੇ ਹਾਂ ਵੈਰੀ ਹਾਰਡ ਟੂ ਕਮ ਬੈਕ ਪਰ ਜਿਹੜੀ ਜਿੱਦਾਂ ਜਦੋਂ ਇੱਦਾਂ ਇੱਦਾਂ ਚੱਲਦੀ ਹੈ ਨਾ ਲਾਈਨ ਹੁਣ ਅਸੀਂ ਖੇਤੀ ਕਰਦੇ ਹਾਂ ਜਾਂ ਚੱਲਦੇ ਜਦੋਂ ਸਿੱਧੇ ਚੱਲਣੇ ਉਦੋਂ ਹੀ ਸਿੱਧੇ ਰਹਿਣਾ ਜੇ ਅਸੀਂ ਆਲਾ ਦੁਆਲਾ ਦੇਖਿਆ ਡਿੱਗ ਤਾਂ ਅਸੀਂ ਪੈਣਾ ਹੀ ਆ ਵਨ ਥਿੰਗ ਮੈਂ ਬਲਵਿੰਦਰ ਨੂੰ ਉਦਣ ਇੱਕੋ ਹੀ ਕਹੀ ਸੀ ਡਸਨਟ ਮੈਟਰ ਤੂੰ 15 ਕੰਪਨੀਆਂ ਕਰ ਲਈ ਪਰ ਜੇ ਪਰਮਾਤਮਾ ਨੇ ਸਕਸੈਸ ਤੈਨੂੰ ਲਿਖਿਆ ਵੀ ਤੇਰੇ ਕਰਮਾਂ ਦੇ ਵਿੱਚ 5,000 ਹੀ ਮਹੀਨੇ ਦਾ ਬਣਨਾ ਭਾਵੇਂ ਤੂੰ ਪ੍ਰਾਈਮ ਮਿਨਿਸਟਰ ਬਣ ਜਾ 5 ਹੀ ਜੇਬ 'ਚ ਪੈਣਾ ਬਾਕੀ ਸਾਰਾ ਇੱਧਰ ਉੱਧਰ ਉੱਡ ਜਾਣਾ ਇਸ ਕਰਕੇ ਥੋੜਾ ਜਿਹਾ ਕਿਸਮਤ ਨੂੰ ਥੋੜਾ ਜਿਹਾ ਪਰਮਾਤਮਾ ਦੀ ਵਿਜਨ ਨੂੰ ਲੈ ਕੇ ਚੱਲਦੇ ਰਹੋ ਤੇ ਤੁਸੀਂ ਜ਼ਰੂਰ ਸਕਸੈਸ ਹੋਵਾਂਗੇ ਜੇ ਹੁਣ ਮੈਕਸੀਕੋ ਵਰਗੀ ਕੰਪਨੀ ਜਦੋਂ ਮੈਂ ਫਸਟ ਕਨਵੈਨਸ਼ਨ ਤੇ ਗਈ ਸੀ ਆਪਣੀ ਇੰਡੀਆ ਦੀ ਟੀਮ ਦੇ ਬੰਦੇ ਸਾਨੂੰ ਏਅਰਪੋਰਟ ਤੇ ਮਿਲੇ ਸੀ ਲਾਈਕ ਆਈ ਐਮ ਸੋ ਸਰਪ੍ਰਾਈਜ਼ਡ ਮੈਂ 20 ਸਾਲ ਤੋਂ ਕੈਨੇਡਾ ਸੀ ਮੈਂ ਸੋਚ ਨਹੀਂ ਸੀ ਸਕਦੀ ਕਿ ਕਨਵੈਨਸ਼ਨ ਤੇ ਜਾਣ ਲਈ ਆਪਣੀ ਪਾਕਟ 'ਚੋਂ ਪੈਸੇ ਲਾ ਕੇ ਜੇ ਇੰਡੀਆ ਤੋਂ ਬੰਦੇ ਆ ਰਹੇ ਤੇ ਕੈਨੇਡਾ ਵਾਲੀ ਟੀਮ ਕਿੱਦਾਂ ਨਾਲ ਸਕਸੈਸ ਹੋਊਗੀ ਇੰਨਾ ਮੇਰਾ ਹਾਈ ਲੈਵਲ ਕੋਨਫੀਡੈਂਸ ਸੀ 6 ਮਹੀਨਿਆਂ 'ਚ ਆਪਾਂ 4-5 ਡਾਇਮੰਡ ਬਣ ਗਏ ਪਰ ਉਹਦੇ ਤੋਂ ਬਾਅਦ ਉਹ ਨਹੀਂ ਮੇਨਟੇਨ ਹੋਇਆ ਕਿਉਂਕਿ ਡਾਲਰ ਦਾ ਕਰੰਸੀ ਦਾ ਤੁਹਾਡੇ ਟਾਈਮਿੰਗ ਦਾ ਸੋ ਮੈਨੀ ਥਿੰਗਸ ਗੋਨਾ ਕਮ ਬਟ ਬਿਲੀਵ ਰੱਖੋ ਕਿ ਹੌਲੀ ਹੌਲੀ ਪਹੁੰਚ ਜਾਵਾਂਗੇ ਅਸੀਂ ਕੱਛੂ ਵਾਲੀ ਚਾਲ ਚੱਲਦੇ ਚੱਲੋ ਇਸੇ ਹੀ ਲਾ ਲਓ ਇਸ ਹਿਸਾਬ ਨਾਲ ਤੁਹਾਡਾ ਕੰਮ ਆ ਟੈਲ ਐਵਰੀਬਾਡੀ ਮੇਕ ਯੂਅਰ ਗੋਲ ਆਈ ਗੋਨਾ ਟਾਕ ਦਿਸ ਮੰਥ 10 ਪੀਪਲ ਇਫ ਲਾਈਕ ਯੂ ਇਵਨ ਲਾਈਕ ਨਾਟ ਡਿਡ 10 ਪੀਪਲ end of the month analyze your own data because you are the boss you are everything for your own development kyunki tuhanda koi boss nahi tuhanda koi banda nahi hega ki jehda kahe vi tusi success nahi hege te tusi aa karo you don't have any boss you are your own boss design your time then end of the month or end of the week analyze like je tonu lagda ki bhai main ta bhi 20 bandiyan nal gal kiti think about how many presentations you did like je main 5 kitiyan si 5 ton ik ne kiya haan bhi theek hai ja main dekhanga don't give up on that people if tade ko je log hove next month send the other kind of application or other thing or share the success but assi oh karde ne we are saying like I tell 100 people I have a log no ਲਾਈਕ ਜੇ ਤੁਹਾਡੇ ਕੋਲ ਲੌਗ ਨਹੀਂ ਦੈਨ ਫਿਰ ਅਸੀਂ ਉਹ ਇਦਾਂ ਕਰੇ ਵੀ ਅਸੀਂ ਦੱਸੀ ਜਾਂਦੇ ਪਰ ਕਰਦੇ ਤਾਂ ਕੁਛ ਵੀ ਨਹੀਂ ਗੇ ਓਨਲੀ ਸਕਸੈਸ ਕੰਪਨੀਸ ਦੇ ਹੈਵ ਅ ਡਾਟਾ ਬੇਸ ਦੇ ਹੈਵ ਅ ਦਿਸ ਬੇਸ ਦੈਟ ਬੇਸ ਵਟ ਵੀ ਹੈਵ ਜਸਟ ਲਾਈਕ ਟਾਕ ਦੈਟਸ ਇਟ ਵੀ ਨੀਡ ਅ ਡਾਟਾ ਬੇਸ ਆਰ ਸੈਲਫ ਅੱਜ ਲਈ ਇੰਨਾ ਹੀ ਜੇ ਤੁਹਾਡਾ ਹੋਰ ਅਰੁਣ ਸੁਰਜੀਤ ਹੈਗੇ ਮੀਟਿੰਗ ਤੇ ਮਹਿੰਦਰਾ ਤੇ ਨੀਰਜ ਜੇ ਤੁਸੀਂ ਕੋਈ ਕੁਐਸਚਨ ਹੈਗਾ ਆ ਦੈਨ ਯੂ ਕੈਨ ਅਨਮਿਊਟ ਐਂਡ ਆਸਕ otherwise we can ready to go anybody wanna hello sashikal madam ji sashikal ji bahut vadhiya lagi madam ji aaj da training session jada sanu isse vich bahut kuch milya sikhan waste ki assi kis tarah agge goal banane na apne ki kis tarah agge chalna haanji ਬਾਕੀ ਟੀਮ ਵਿੱਚ ਕੁਝ ਮੁੰਡੇ ਤਰ੍ਹਾਂ ਦੇ ਵੀ ਹੁੰਦੇ ਨੇ ਕਿ ਥੋੜਾ ਜਿਹਾ ਵਿਚਾਰੇ ਉਸ ਮੰਥ ਨਹੀਂ ਕਰ ਸਕਦੇ ਬਟ ਉਹਨਾਂ ਨਾਲ ਇਸ ਤਰ੍ਹਾਂ ਦਾ ਰਿਲੇਸ਼ਨ ਬਣਾਉਣਾ ਨੈਕਸਟ ਮੰਥ ਵੀ ਤੋਂ ਕਰ ਲੈਣ ਤੇ ਮੇਰੇ ਮਾਈਂਡ ਵਿੱਚ ਇਹ ਹੈ ਕਿ ਜਿਹੜਾ ਵੀ ਹੈਲੋ ਹਾਂਜੀ ਸਰਜੀਤ ਜੀ ਮੈਂ ਸੁਣ ਰਹੇ ਹਾਂ ਜੀ ਜੀ ਤੇ ਮੇਰੀ ਏਦਾਂ ਦੀ ਸੋਚ ਹੈਗੀ ਕਿ ਇਸ ਮੰਥ ਕੁਝ ਹੋ ਗਿਆ ਨਹੀਂ ਕਰ ਪਾਈ ਟੀਮ ਤੇ ਨੈਕਸਟ ਮੰਥ ਉਹਨਾਂ ਨਾਲ ਮਿਲ ਕੇ ਉਹਨਾਂ ਦਾ ਵੀ ਕੰਮ ਕਰਾ ਕੇ ਅਸੀਂ ਵਧੀਆ ਕਰ ਸਕਦੇ ਹਾਂ ਉਸ ਤੋਂ ਵੀ ਵਧੀਆ ਕਰ ਸਕਦੇ ਹਾਂ ਸੁਜੀਤ ਜੀ ਉੱਥੇ ਆਣ ਕੇ ਬਸ ਇੱਕ ਇਹ ਹੀ ਮੇਰੀ ਸੁਜੈਸ਼ਨ ਹੈ ਕਿ ਅਸੀਂ ਡੁਪਲੀਕੇਸ਼ਨ ਤੇ ਮਾਹਰ ਹੋਈਏ ਕਿਉਂਕਿ ਅਸੀਂ ਜਿੱਦਾਂ ਹੁਣ ਕੋਈ ਬੰਦੇ ਨਹੀਂ ਕਰ ਰਹੇ ਫੋਰ ਐਗਜ਼ਾਮਪਲ ਇਹਦੇ ਵਿੱਚ 2 ਬੋਤਲਸ ਹੈਗੀਆਂ ਹੁਣ ਜਿੱਦਾਂ ਮੈਂ ਮੇਰੇ ਕੋਲ ਜਿੱਦਾਂ ਅਫਰੀਕਾ ਤੋਂ ਆਪਣੇ ਸਾਊਥ ਅਫਰੀਕਾ ਦੇ ਵਿੱਚ ਟੀਮ ਕਾਫੀ ਗਰੋ ਹੋ ਰਹੀ ਮੇਰੀ ਟੀਮ 'ਚ ਨਹੀਂ ਹੈਗੇ ਉਹ ਵੀ ਆਪਣੇ ਵਾਂਗੂ ਦੂਸਰੀ ਟੀਮ ਹੈਗੀ ਆ ਬਟ ਉਹ ਸਾਡੇ ਦੇ ਥੱਲੇ ਹੈਗੇ ਆ ਰਾਈਟ ਉਹ ਡਾਕਟਰ ਹੈਗੇ ਆ 1.5 ਸਾਲ ਦੇ ਵਿੱਚ ਉਹ ਇੰਟਰਨੈਸ਼ਨਲ ਡਾਇਮੰਡ ਬਣ ਗਏ ਜੇ ਹੁਣ ਮੈਂ ਕਹਾਂ ਉਹਨਾਂ ਦੀਆਂ ਮੈਂ ਹੁਣ ਕਾਫੀ ਮੀਟਿੰਗ 2-3 ਵੀਕ ਤੋਂ ਮੈਂ ਉਹਨਾਂ ਦੀਆਂ ਅਟੈਂਡ ਕੀਤੀਆਂ ਜਿਹੜਾ ਉਹਨਾਂ ਦਾ ਵਿਊ ਹੈਗਾ ਤੇ ਹੁਣ ਜਿੱਦਾਂ ਅਸੀਂ ਨੈਚੁਰਲ ਰੈਗੂਲਰ ਬੰਦੇ ਹੈਗੇ ਜਿਹੜਾ ਸਾਡਾ ਵਿਊ ਆ ਹੁਣ ਜੇ ਮੈਂ ਤੁਹਾਨੂੰ ਮੈਂ ਕਹਾਂ ਵੀ ਮੇਰੇ ਨਾਂ ਦੇ ਨਾਲ ਡਾਕਟਰ ਲੱਗਾ ਹੋਵੇ ਫਿਰ ਮੈਂ ਤੁਹਾਨੂੰ ਭਾਵੇਂ ਜ਼ਹਿਰ ਦੀ ਪੁੜੀ ਫੜਾ ਦੇਵਾਂ ਤਾਂ ਤੁਸੀਂ ਖਾ ਲੈਣੀ ਆ ਤੇ ਜਿਹੜਾ ਆਪਾਂ ਦੱਸਦੇ ਹਾਂ ਇਹ ਕੋਈ ਸੁਣ ਨਹੀਂ ਰਿਹਾ ਰਾਈਟ ਹੱਲੇ ਇਵਨ ਕਿ ਤੁਹਾਡੀ ਖੁਦ ਦੀ ਫੈਮਿਲੀ ਕਈ ਵਾਰੀ ਤੁਸੀਂ ਉਹਨਾਂ ਨੂੰ ਕਹੋ ਕਿ ਸਿਰ ਦੁਖਦਾ ਤੂੰ ਸੁਪਰ ਡੀਟੌਕਸ ਲੈ ਲਾ ਤੇ ਉਹ ਜੇ ਉਹ ਸੋਚਣਗੇ ਕਿ ਇਹਦੇ ਨਾਲ ਮੇਰਾ ਸਿਰ ਕਿੱਦਾਂ ਮੈਨੂੰ ਟੈਨਾਨੋਲ ਹੀ ਦਿਓ ਰਾਈਟ
ਇਹ ਜਿਹੜੀ ਚੀਜ਼ ਆ ਇੱਕ ਇਹ ਹੈਗੀ ਆ ਤੇ ਦੂਸਰੀ ਚੀਜ਼ ਜਿੰਨੀ ਦੇਰ ਤੁਹਾਡਾ ਖੁਦ ਦਾ ਬਿਲੀਵ ਹੈਗਾ ਤੁਸੀਂ ਲੱਗੇ ਰਹੋ ਸਾਰੇ ਲੋਕਾਂ ਨੇ ਨਹੀਂ ਸੁਣਨਾ ਦੇਖੋ ਸੰਸਾਰ ਦੇ ਵਿੱਚ ਕਿੰਨੀ ਆਬਾਦੀ ਆ ਥੋੜੇ ਹੀ ਬੰਦੇ ਨੈਟਵਰਕਿੰਗ ਕਰ ਰਹੇ ਹੈ ਨਾ ਹਾਂਜੀ ਅਸੀਂ ਡੀਮੋਟੀਵੇਟ ਨਹੀਂ ਹੋਣਾ ਬਸ ਤੁਸੀਂ ਇਹ ਨੂੰ ਕੰਟੀਨਿਊਸ ਰੱਖਣ ਲਈ ਬਸ ਇੱਕ ਇੱਕੋ ਹੀ ਇਹ ਕਾਰਨ ਹੈਗਾ ਕਿ ਤੁਸੀਂ ਬਿਲੀਵ ਰੱਖੋ ਕਿ ਜੇ ਇਹ ਕੰਪਨੀ ਹੈਗੀ ਆ ਉਹਨਾਂ ਨੇ ਤੁਹਾਨੂੰ ਬਿਨਾਂ ਡਿਗਰੀ ਤੋਂ ਪਾਰਟਨਰਸ਼ਿਪ ਦਿੱਤੀ ਹੋਈ ਆ ਹਾਂਜੀ ਸੈਲ ਦਿਸ ਪ੍ਰੋਡਕਟ ਕੋਈ ਵੀ ਕੰਮ ਕਰਨਾ ਹੋਵੇ ਸਾਨੂੰ ਉਹਦੇ ਵਿੱਚ ਐਜੂਕੇਸ਼ਨ ਚਾਹੀਦੀ ਆ ਉਸ ਲੈਵਲ ਦੀ ਇਹਦੇ ਵਿੱਚ ਕੋਈ ਡਾਕਟਰ ਆ ਰਿਹਾ ਡਾਕਟਰ ਦਾ ਥੋੜਾ ਜਿਹਾ ਜਿੱਦਾਂ ਅਪਗ੍ਰੇਡ ਹੈਗਾ ਤੁਹਾਡਾ ਟਾਈਮ ਨਿਊਜ਼ੀਲੈਂਡ ਨਾਲ ਵੀ ਮਿਲਦਾ ਹੋਣਾ ਇੰਡੀਆ ਦਾ ਨਿਊਜ਼ੀਲੈਂਡ ਦੇ ਵਿੱਚ ਵੀ ਆਪਣੀ ਟੀਮ ਦੇ ਬੰਦੇ ਹੈਗੇ ਉਹ ਮੀਟਿੰਗ ਕਰਦੇ ਆ ਸਾਡਾ ਮਤਲਬ ਹੈ ਕਿ ਜਿੰਨੇ ਵੀ ਅਸੀਂ ਮੀਟਿੰਗਸ ਜੂਮ ਮੀਟਿੰਗ ਸਾਡੀ ਜਿੱਦਾਂ ਅਸੀਂ ਮੰਡੇ ਤੇ ਥਰਸਡੇ ਕਰਦੇ ਹੈਗੇ ਆ ਤੁਸੀਂ ਜਿੱਦਾਂ ਜਿੰਨਾ ਜ਼ਿਆਦਾ ਸਿੱਖੋਗੇ ਮੀਟਿੰਗਸ ਦੇ ਵਿੱਚ ਆਓ ਜੂਮ ਮੀਟਿੰਗਸ ਦੇ ਵਿੱਚ ਉਹਦੇ ਨਾਲ ਕੀ ਹੈਗਾ ਕਿ ਤੁਹਾਡੀ ਥੋੜੀ ਜਿਹੀ ਕੁਆਲਿਟੀ ਗੱਲ ਕਰਨ ਦੀ ਵੱਧ ਰਹੀ ਤੁਹਾਡਾ ਕੌਨਫੀਡੈਂਸ ਵੱਧ ਰਿਹਾ ਆ ਅਸੀਂ ਕੋਈ ਵੀ ਬੰਦਾ ਜਿੱਦਾਂ ਇੱਕ ਦੂਸਰੇ ਤੋਂ ਸਿੱਖ ਕੇ ਅੱਗੋਂ ਹੁਣ ਜਿੱਦਾਂ ਤੁਹਾਡੀ ਮੀਟਿੰਗ ਹੋਵੇ ਇਨ ਕੇਸ ਤੁਸੀਂ ਹੁਣ ਮੈਨੂੰ ਚੈੱਕਅਪ ਕਰੋ ਕਿ ਤੁਸੀਂ ਫ੍ਰੀ ਹੈਗੇ ਇਸ ਦਿਨ ਮੈਂ ਮੀਟਿੰਗ ਕਰ ਰਿਹਾ ਜਦੋਂ ਥਰਡ ਪਰਸਨ ਦੀ 15 ਮਿੰਟ ਵੈਲਿਡਿਟੀ ਹੁੰਦੀ ਨਾ ਉਹਦੇ ਨਾਲ ਥੋੜਾ ਜਿਹਾ ਹੋਰ ਉਹਦੀ ਪ੍ਰੈਜੈਂਸ ਵੱਧ ਜਾਂਦੀ ਆ ਦੂਸਰੀ ਚੀਜ਼ ਵੀ ਕੰਪਨੀ ਕਰ ਰਹੀ ਆ ਹੁਣ ਜਿੱਦਾਂ ਮੋਸਟਲੀ ਜਿੰਨੀਆਂ ਮੈਂ ਗੱਲਾਂ ਕੀਤੀਆਂ ਲਾਈਕ ਆਈ ਐਮ ਅ ਗੁੱਡ ਸਪੀਕਰ ਫੋਰ ਸਪੀਕ ਲਾਈਕ 3 ਆਵਰਸ ਕਿਉਂਕਿ ਮੈਂ ਟੀਚ ਕਰਦੀ ਰਹੀ ਹਾਂ ਵੀ ਮੇਰਾ ਉਹ ਫਲੂਐਂਸ ਬਣਿਆ ਹੋਇਆ ਮੈਂ ਗੱਲ ਦੇ ਨਾਲ ਗੱਲ ਹੋਰ ਆ ਜਾਏਗੀ ਜਿੱਦਾਂ ਹੁਣ ਮੈਂ ਦੂਸਰੀ ਗੱਲ ਇਹ ਕਹਾਂਗੀ ਕਿ ਜਦੋਂ ਅਸੀਂ ਸਿਸਟਮ ਨੂੰ ਡੁਪਲੀਕੇਟ ਕਰਾਂਗੇ ਫਿਰ ਤੁਸੀਂ ਜਿਹੜੇ ਵੀ ਬੰਦੇ ਨੂੰ ਦੱਸ ਰਹੇ ਆ ਉਸ ਬੰਦੇ ਨੂੰ ਲੱਗੇਗਾ ਨਹੀਂ ਕਿ ਤੁਸੀਂ ਕੁਛ ਓਪਰਾ ਕਰ ਰਹੇ ਹੁਣ ਜਿੱਦਾਂ ਕੋਈ ਵੀ ਚੀਜ਼ ਹੈ ਅਸੀਂ ਫੋਰ ਲਾਈਫ ਦੀ ਐਪ ਖੋਲੀਏ ਮੈਂ ਤੁਹਾਨੂੰ ਕਹਾਂ ਤੁਸੀਂ ਕੁਛ ਨਹੀਂ ਕਰਨਾ ਤੁਸੀਂ ਆਪਣੇ ਫਰੈਂਡ ਨੂੰ ਦੱਸਣਾ ਜੋ ਪੜ੍ਹੇ ਲਿਖੇ ਹੈਗੇ ਉਹਨਾਂ ਨੂੰ ਵੀਡੀਓ ਭੇਜ ਦਿਓ ਜਾਂ ਅਨਪੜ੍ਹ ਨੂੰ ਵੀਡੀਓ ਭੇਜ ਦਿਓ ਤੇ ਉਹ ਬੰਦਾ ਹਰ ਕਰ ਪਾਏਗਾ ਅਸੀਂ ਕੀ ਕਰਦੇ ਹਾਂ ਜਿੱਦਾਂ ਮੈਂ ਜਿਹੜਾ ਆਪਣਾ ਕੀਤਾ ਕਿ ਜਦੋਂ ਮੈਂ ਏਵਨ ਦਾ ਕੰਮ ਕਰਦੀ ਸੀ ਉਹ ਕੋਸਮੈਟਿਕ ਕੰਪਨੀ ਸੀ ਉਹਦੇ ਵਿੱਚ ਇੱਕ ਦੇ ਨਾਲ ਦੂਜਾ ਪ੍ਰੋਡਕਟ ਸੈਲ ਕਰਨਾ ਸੀ ਮੈਨੂੰ ਨੌਲੇਜ ਚਾਹੀਦੀ ਸੀ ਲਿਪਸਟਿਕ ਦੇ ਨਾਲ ਆਹ ਲਿਪ ਲਾਈਨਰ ਲਾਉਂਗੇ ਆ ਵਧੀਆ ਲੱਗੂਗਾ ਆਈ ਲਾਈਨਰ ਮੈਚ ਕਰਦਾ ਆਹ ਕਰਦਾ ਤੇ ਜਦੋਂ ਮੈਂ ਟ੍ਰਾਂਸਫਰ ਫੈਕਟਰ ਪੜ੍ਹਿਆ ਮੈਂ ਇਹਨੂੰ ਟੈਕਨੀਕਲੀ ਪੜ੍ਹ ਲਿਆ ਵਟ ਇਜ਼ ਅ ਨੈਚੁਰਲ ਕਿਲਰ ਸੈੱਲ ਵਟ ਇਜ਼ ਅ ਦਿਸ ਸੈੱਲ ਐਂਡ ਦੈਟ ਸੈੱਲ ਹੁਣ ਮੈਂ ਤੁਹਾਡੇ ਨਾਲ ਉਹ ਗੱਲ ਕਰਾਂ ਕਿ ਯੂਅਰ ਬਾਡੀ ਡੂਇੰਗ ਅ ਨੈਚੁਰਲ ਕਿਲਰ ਸੈੱਲ ਦਿਸ ਵੇ ਐਂਡ ਬੀ ਸੈੱਲ ਦਿਸ ਵੇ ਐਂਡ ਟੀ ਸੈੱਲ ਦਿਸ ਵੇ ਈਵਨ ਕਿ ਫੋਰ ਲਾਈਫ ਨੇ ਸਾਡੇ ਪੋਸਟ ਰਿਮੂਵ ਕਰ ਦਿੱਤੇ ਸੀ ਫੇਸਬੁੱਕ ਤੋਂ ਉਹ ਕਹਿੰਦੇ ਕਿ ਤੁਸੀਂ ਕੰਪਨੀ ਬੈਂਕਰਪਸੀ ਕਰਾਉਣੀ ਹੈ ਜਿੱਦਾਂ ਕੈਂਸਰ ਦੇ ਸਾਡੇ ਟੀ ਸੈੱਲ ਕਿੱਦਾਂ ਵਰਕ ਕਰਦੇ ਉਹ ਜਿਹੜਾ ਟੈਕਨੀਕਲ ਸਿਸਟਮ ਹੈਗਾ ਨਾ ਸਾਨੂੰ ਓਦਾਂ ਨਹੀਂ ਜਿੱਦਾਂ ਕੰਪਨੀ ਕਰ ਰਹੀ ਸਾਨੂੰ ਉਹ ਕਰਨਾ ਜਿੱਦਾਂ ਹੁਣ ਅੱਜ ਇਹ ਫੇਸਬੁੱਕ ਤੇ ਤੁਸੀਂ ਆਪਣੀ ਫੇਸਬੁੱਕ ਅਕਾਊਂਟ ਦੇ ਵਿੱਚ ਤੁਸੀਂ ਇਹਨਾਂ ਦਾ ਫੋਰ ਲਾਈਫ ਰਿਸਰਚ USA ਦਾ ਪੇਜ ਦੇਖਣਾ ਉਹਦੇ ਤੇ ਵੀ ਉਹ ਲਾਈਵ ਵੀਡੀਓਜ਼ ਕਰਦੇ ਆ ਜਦੋਂ ਅਸੀਂ ਉਹ ਚੀਜ਼ਾਂ ਉਹਨਾਂ ਦੀ ਭਾਸ਼ਾ ਸੇਮ ਸਾਰੇ ਬੋਲਾਂਗੇ ਫਿਰ ਕਿਸੇ ਨੂੰ ਫੋਰ ਲਾਈਫ ਦੱਸਿਆ ਉਹਨੇ ਮੇਰੇ ਤੋਂ ਵੀ ਫੋਰ ਲਾਈਫ ਸੁਣਿਆ ਤੇ ਹੋ ਸਕਦਾ ਕਿ ਥੋੜਾ ਥੋੜਾ ਈਜ਼ੀ ਹੋ ਰਿਹਾ ਆ ਹੁਣ ਅੱਗੇ ਨਾਲੋਂ ਈਜ਼ੀ ਹੋ ਰਿਹਾ ਆ ਪਰ ਸਾਨੂੰ ਸਾਰੇ ਡੁਪਲੀਕੇਟ ਕਰਨਾ ਪਏਗਾ ਨੈਟਵਰਕਿੰਗ ਇਸ ਜਸਟ ਅ ਡੁਪਲੀਕੇਸ਼ਨ ਸਿਸਟਮ ਵੀ ਆਰ ਨਾਟ ਡੂਇੰਗ ਦੈਟ ਹੁਣ ਜਿੱਦਾਂ ਬਹੁਤ ਸਾਰੇ ਜਿੱਦਾਂ ਹੁਣ ਸਪੈਨਿਸ਼ ਕੰਟਰੀਆਂ ਦੇ ਵਿੱਚ ਇਹ ਬਹੁਤ ਵਧੀਆ ਹੈਗਾ ਉਹਨਾਂ ਨੇ ਸਿੰਪਲ ਆਪਣਾ ਉਹਨਾਂ ਨੇ ਸਿੰਨ ਵਾਲਿਆਂ ਦੀ ਜਿੱਦਾਂ ਇੱਕ ਦੂਸਰੀ ਟੀਮ ਹੈ ਉਹਨਾਂ ਨੇ ਪਲਾਨ ਬਣਾਈ ਹੋਈ ਆ ਕਿ ਜਦੋਂ ਤੁਸੀਂ ਕੰਮ ਸ਼ੁਰੂ ਕਰਨਾ 4 ਬੋਟਲਾਂ ਰਾਈਟ ਵੇ ਦੇ ਟੈਲ ਯੂ ਯੂ ਨੀਡ ਟੂ ਬਾਏ ਅ 4 ਬੋਟਲਸ ਐਂਡ ਉਹਦੇ ਉਸੇ ਟਾਈਮ ਤੁਹਾਨੂੰ $50 ਤੋਂ ਉਸੇ ਵੇਲੇ ਦੱਸ ਪੈਂਦੇ ਵੀ ਬਿਜ਼ਨਸ 'ਚ ਆ ਗਏ ਤੇ ਬੰਦੇ ਕਈ ਇੱਦਾਂ ਹੁਣ ਕਈ ਕੰਟਰੀਆਂ ਨੂੰ ਇਕੱਲੀ ਪੈਸੇ ਨਾਲ ਹੀ ਅਹਿਮੀਅਤ ਆ ਉਹ 4 ਬੋਤਲਾਂ ਭਾਵੇਂ ਖੂਨ ਜਿਹਾ ਖੜ ਕੇ ਵੇਚਣ ਥਿੰਕ ਅਬਾਊਟ ਫਿਲਪੀਨ ਚਾਈਨਾ ਹਾਊ ਮਚ ਮਨੀ ਦੇ ਹੈਵ ਦੇ ਆਰ ਡੂਇੰਗ ਅ ਬਿਜ਼ਨਸ ਇਨ ਅ ਪ੍ਰੈਜ਼ੀਡੈਂਸ਼ੀਅਲ ਇੰਟਰਨੈਸ਼ਨਲ ਪਲੈਟੀਨਮ ਆਪਾਂ ਨੂੰ ਥੋੜਾ ਜਿਹਾ ਸਟਰੋਂਗ ਇਹਦੇ ਬਾਰੇ ਸੋਚਣਾ ਪਏਗਾ ਤੇ ਜ਼ਰੂਰ ਕੰਮ ਹੋਵੇਗਾ ਹਾਂਜੀ ਮਹਿੰਦਰਾ ਔਰ ਨੀਰਜ ਤੁਸੀਂ ਕੁਛ ਕਹਿਣਾ ਜਾਂ ਐਡ ਅਪ ਕਰਨਾ ਜਾਂ ਫਿਰ ਆਪਾਂ ਬੰਦ ਕਰੀਏ ਮੀਟਿੰਗ ਦੈਟਸ ਇਟ ਓਕੇ ਬਲਵਿੰਦਰ ਜੀ ਥੈਂਕ ਯੂ ਫਿਰ ਆਪਣੀ ਸਾਰੇ ਤੇ ਗੱਲ ਹੋਏਗੀ ਤੇ ਕੀਪ ਇਟ ਅਪ ਓਕੇ ਜੀ ਥੈਂਕ ਯੂ ਸੋ ਮਚ ਮੈਮ ਥੈਂਕ ਯੂ ਸੋ ਮਚ ਨੋ ਪ੍ਰੋਬਲਮ ਥੈਂਕ ਯੂ ਮੈਮ ਥੈਂਕ ਯੂ ਵੈਲਕਮ ਜੀ ਥੈਂਕ ਯੂ ਥੈਂਕ ਯੂ ਮੈਮ